यार आमदाए असी तक दे रहे हजार बल्ले, कोई आया ना बिना गुनामिया दे, कोई पुजा ना सिवा उलामिया दे। अज ला उलामे मिठड़े यार मेरे, अज आ वेड़े विछड़े यार मेरे। फजर होवे ते आखिए बिस्मिल्ला, अज दौलता साडे घर आईया ने। जेदे कौल ते असा वसा किता, ओने ओड़क तोड़ निभाईया ने। फैज़ अहमद फैज़ जी का लिखा तराना पंजाबी किसानां लई। उठ उतानू जट्टा मरदा क्यों जाए, उठ उतानू जट्टा मरदा क्यों जाए। भोलिया तू जग दा अंदाता, तेरी बांदी धरती माता। तू जग दा पालनहार ते मरदा क्यों जाए। उठ उतानू जट्टा मरदा क्यों जाए। जनरल कर्नल सूबेदार, डिप्टी डीसी थानेदार, सारे तेरा दिता खावत। तू जे ना बीजे, तू जे ना गावे, भुखे पाने सब मर जावन। ए चाकर तू सरकार ते मरदा क्यों जाए। उठ उतानू जट्टा मरदा क्यों जाए। विच कचहरी चौंकी थाने, की अनभोल ते की सियाने, की अशराफ ते की नमाने, सारे खजल खार तो मरदा क्यों जाए। उठ उतानू जट्टा मरदा क्यों जाए। एका कर लो हो जाओ कठे, भुल जाओ रंगड़ चीमे चट्ठे। सब दा एक परिवार ते मरदा क्यों जाए। उठ उतानू जट्टा मरदा क्यों जाए। जे चाड़ावन फौजां वाले, तू भी छवियां लंब करा लै। तेरा हक तेरी तलवार ते मरदा क्यों जाए। दे अल्लाह हू दी मार ते मरदा क्यों जाए। उठ उतानू जट्टा मरदा क्यों जाए। गलती कर बैठा है दिल, दिल गलती कर बैठा है, गलती कर बैठा है दिल। दिल गलती कर बैठा है, गलती कर बैठा है दिल। दिल गलती कर बैठा तू बोल कफारा क्या होगा। मेरे दिल की दिल से तौबा, दिल से तौबा मेरे दिल की। मेरे दिल की दिल से तौबा मेरे दिल की। दिल की तौबा है दिल, अब प्यार दुबारा ना होगा। बोल कफारा कफारा, बोल कफारा तू बोल कफारा। कफारा बोल कफारा, कफारा बोल यारा, ओ यारा बोल कफारा क्या।
तेरे मिलन के दीप जलाए हैं, अखियों में मोती भर भर के तेरे हिजर में हाथ उठाए हैं। तेरे नाम के हर फकी तस्वीर को सांसों के गले का हार किया, दुनिया भूली और सिर्फ तुझे ही प्यार किया। तुम जीत गए हम हारे, हम हारे और तुम जीते। तुम जीत गए हम हारे, हम हारे और तुम जीते। तुम जीते हो लेकिन हम का कोई हारा ना होगा। मेरे दिल की दिल से तौबा, दिल से तौबा मेरे दिल की। और तुम्हें बेगर्ज होना था, तुम्हें ही लागवा होकर हमारा मर्ज होना था। चलो फर्ज करते हैं कि तुमसे प्यार मगर इस प्यार को भी क्या हमें इतना फर्ज होना था। धड़कन धड़कन धड़के धड़के हमने धड़कन धड़कन कर दुनिया, दुनिया तुम्हें हमसे बढ़कर, तुम्हें हमसे बढ़कर दुनिया, दुनिया तुम्हें हमसे बढ़कर। हमको तुमसे बढ़कर कोई जान से प्यारा ना होगा। मेरे दिल की दिल से तौबा, दिल से तौबा मेरे दिल की। की आवाज इन हवाओं के दोष पर, इन हवाओं के दोष पर।
ऐसा बातों की नजर सुना कीजिए FM 103 मस्त फैज़ अहमद फैज़ दी पंजाबी नज़्म रब्बा सच्चिया रब्बा सच्चिया तू ते आखिया सी जा बंदिया जग दा शाह है तू साडियां नेमतां तेरियां दौलतां ने साडा नैब ते आली जा है तू एस लारे ते टोर कद पुछियाई की एस निमाने ते बीतियां ने ओ कदी सार भी लई रब साइयां तेरे शाह नल जग की कीतियां ने किते तौंस पुलिस सरकार दिए किते तांदली माल पटवार दिए एवें हड्डा च कलपे जान मेरी जिवें फाई च कूंज कुरलाम दिए चंगा शाह बनाया ही रब साइया पौले खांदिया वार ना मैनू शाही नहीं चाहिदी रब मेरे मैं ते इज्जत दा टुकर मंगना हां मैनू तांग नहीं मैलां माड़ियां दी मैं ते जीवने दी नुकर मंगना हां मेरी मन्ने ते तेरिया मैं मन्ना तेरी सौं जे एक भी गल मोड़ा जे ए मांग नहीं पुजदी तैं रब्बा फिर मैं जावां ते रब कोई होर लोड़ा रहिए वो नाल सजन दे रहिए लख लख बदियां सौ सौ ताने सबे सिर ते सहिए नाल सजन दे रहिए तोड़े सिर वंजे धड़ नालों तां भी हाल ना कहिए नाल सजन दे रहिए ते सुखन जिना दा होवे दारू हाल उथाई कहिए नाल सजन दे रहिए चंदन रुख लगा विच वेड़े जोर तगाने खइए नाल सजन दे रहिए कहे हुसैन फकीर साईं दा जिउंदियां ही मर रहिए नाल सजन दे रहिए नाल सजन दे रहिए मस्त FM 103 लाहौर कराची लैलपुर पिंडी ते मुल्तान ते इंटरनेट स्ट्रीम ते सुनदा पै इक जहान ते मैं तुहाडा सारियां दा कमला निदान मिजमान एवें जाए इंसान
अफजल साहिर। सुनाओ फिर सजनो की हाल है। ते चलो फिर अफजल साहिर तुहाडे नाल है। मेरा निघा मिठा प्यार सत्कार ते सलाम सब नूं। ते कुछ कहने आ गल्लां कहने आ कुछ तुहानूं कहना जिहड़ा ना कुछ कहें उसने क्या अच्छा कहा है या कहने दा मतलब शायरी करना भी होंदा है शेर लिखना भी होंदा है। शायर लोग जिसले कहते यार वो बहुत अच्छा कहंदा है मतलब वो बहुत अच्छी शायरी करता है। कहण दा मतलब ये भी होंदा है गल करना बोलना। तजम्मल दे शेर ने कि मर मर के जीण ते कह जरा मर मर के जीण ते कह जरा इस औखी जमीन ते कह जरा मर मर के जीण ते कह जरा इस औखी जमीन ते कह जरा ते दसा नौवां दी खाना है डर कादा दसा नौवां दी खाना है डर कादा किसे कमी कमीन ते कह जरा दसा नौवां दी खाना है डर कादा किसे कमी कमीन ते कह जरा छड बात अंगूर दी धी वाली अज अथरू पीण ते कह जरा छड बात अंगूर दी धी वाली अज अथरू पीण ते कह जरा छड बात अंगूर दी धी वाली शराब नू ना अंगूर दी बेटी कहंदे ने छड बात अंगूर दी धी वाली अज अथरू पीण ते कह जरा शाह साह दी खेड नू जान लवे शाह साह दी खेड नू जान लवे एदी शीन नू सीन ते कह जरा ते दुख सांभांगे सांवां दे नाल तेरा दुख सांभांगे सांवां दे नाल तेरा सानू एदा अमीन ते कह जरा मर मर के जीण ते कह जरा इस औखी जमीन ते कह जरा दसा नौवां दी खाना है डर कादा किसे कमी कमीन ते कह जरा ते छड बात अंगूर दी धी वाली छड बात अंगूर दी धी वाली अज अथरू पीण ते कह जरा। मस्त एफ 103 लाहौर तो मैं अफजल साहिर ते अज साडी एक मित्र है एन जे दे नाल असी अज एन अंदर दियां दिल दियां रूह दियां गल्लां कीतियां ने थोड़ी देर पहले रल के बैठे सां ते उहदे नां ही गीत करन लगे आ। मिठा जिहा गीत है मैं कहना कोई तरह जरा हो ही जावे फिर क्योंकि नाल नाल इस वेले ना मैं गाना भी वेख रहा ते गाना केड़ा वेखना है ये भी जरा वेखना है क्योंकि इस वेले जेड़े प्यारे लोग ने ना वो ठहरो बिच होर बिच काम ना करो बिच मैनू होर भी बिच ताकूती ताकत जड़िया ने ना मलूम वो औंतरे हटते ने भी तू हूँ छड़ देखा पर नहीं ते
मैं अपने वालों लभण की कोशिश करदा ते ओ मेरी सारी कोशिश दा नूं उस सारे नूं हिला के ना ओ होर दा होर कर देंदे ने। चलो एक मुहब्बत वाला मिठा जिहा गीत सुनने आ, शायद इहदे विच 80s दीआं फिल्मां दा रंग आह मिठा जिहा। Everything is
सुनिया दिल दा मामला हीरिया दिल दा मामला क्या क्या सदा बहार कंपोजिशन ने साडिया पंजाबी दियां ऐसे ऐसे पुराने सोहने गीत ने जिन्हां नूं नवियां करन दा बड़ा मजा आउंदा है और सुनन दा भी और लोगां दे जिन्हां ने अपने बचपन च अजय रंग जिहड़े उस वेले दे बड़े मॉडर्न गाने सने बड़े हिट गाने सन बड़े मतलब आइटम कह लो कि डांसिंग ट्रैक सन ते हौली हौली होर दे होर रंग आ गए पर जिस तरह दियां कंपोजिशन जिस तरह दी पोएट्री होई है पहले दी एदा बदल शायद ए असी वेख सकते हैं कि बाद दे विच ना इंज दी कंपोजिशन आनियां बंद हो गईयां ते बिल्कुल ही मतलब वो म्यूजिक डायरेक्टर वो इंडस्ट्री बह गई बिल्कुल इंज बह गई जिवें कोई पठा नहीं बह जांदा ते उंज ही इहदा बह गया पर वेखे इन्हां गाणियां दी जिहड़ी चाशनी है इन्हां दा जिहड़ा रस है इन्हां दी फीलिंग है वो अजे तक पंजाबी कहिंदे ने चलो मैं तुहानूं ना हुण कुछ एक बोली सुनाना घुट भर वे दिले दे आ जानियां घुट भर वे दिले दे आ जानियां पानिया नूं शहद कर दे या वगदे पानी जो सज्जन जिहड़ा उह तजम्मुल दी बोली है जे घुट भर वे दिले दे आ जानियां पानिया नूं शहद कर दे असां सुफने कराउणे सावे है मेरी बोली है असियां सुफने कराउणे सावे तू रुत लैके आ जा पालमा असां सुफने कराउणे सावे तू रुत लैके आ जा पालमा ते कुछ शेर उठदा बहिंदा सोच रहा वा उठदा बहिंदा सोच रहा वा कुछ नहीं कहिंदा सोच रहा वा उठदा बहिंदा सोच रहा वा कुछ नहीं कहिंदा सोच रहा वा मूंह बूहे नूं वज्जिया जंदरा मतलब मूंह दे बूहे नूं मूह बूहे नूं वज्जिया जंदरा क्यों नहीं लैंदा सोच रहा वा चोखा पैंडा कीती बैठा बाकी रहिंदा सोच रहा चोखा पैंडा कीती बैठा बाकी रहिंदा सोच रहा वा हिजर दा मोहरा पी लैने अद्धा अद्धा करके हिजर दा मजहर मतलब हिजर दा मोहरा पी लैने अद्धा अद्धा करके अगला जीवन जी लैने अद्धा अद्धा करके खरे केड़ी थोड़ ने साड़ी सोच चा अद्धी कीती खरे केड़ी थोड़ ने सुन लो खोरे केड़ी थोड़ ने साड़ी सोच चा अद्धी कीती पूरा हिस्सा भी लेने आ अद्धा अद्धा करके पूरा हिस्सा भी लेने आ अद्धा अद्धा करके हिजर दा मोरा पी लेने आ अद्धा अद्धा करके अगला जीवन जी लेने आ अद्धा अद्धा करके लो जी फिर अद्धा अद्धा करके असी पूरा प्रोग्राम करांगे ते मेरे दिल च है कि भी असी कुछ होर मिठे मिठे गीत तुहाडे नाल सांझे करिए पंजाबी दे जिहड़े सदा बहार गाने सन सदा बहार ते सुणदे पए ने साडे सज्जन साडे यार सारियां मुहब्बतां दे नाल नेड़े नेड़े
चन सजना चन सजना वे नेड़े नेड़े हो ते केंदियां ने सावा इन्ना दूर ना खलो पता नहीं अगे की दा की है अगो फिर जी नू जी है ते अगे दो बोलियां सुनाईया कोटवा भरवे दिले दिया जानिया पानिया नू शहद कर दे ते असा सुफने कराने सावे तू रुत लैके आ जा बाल ਇਹ ਨੇ ਬੋਲੀ ਬੋਲੀ ਪੰਜਾਬੀ ਦੀ ਸਭ ਤੋਂ ਛੋਟੀ ਸ਼ੇਰੀ ਸਿਨਫ ਹੈ ਮਤਲਬ ਪੌਣੇ ਦੋ ਲਾਈਨਾਂ ਦੇ ਵਿੱਚ ਜਾਂ ਪੌਣੀ ਇੱਕ ਲਾਈਨ ਦੇ ਵਿੱਚ ਹੀ ਗੱਲ ਪੂਰੀ ਹੋ ਜਾਂਦੀ ਇੱਕ ਮਿਸਰਾ ਹੈ ਉਹਦੇ ਦੋ ਹਿੱਸੇ ਨੇ ਜਿਵੇਂ ਤੇਰਾ ਲਾਹੌਰ ਪਿਆ ਲਿਸ਼ਕਾਂ ਮਾਰੇ ਪਿੰਡਾਂ ਵਿੱਚ ਭੁੱਖ ਨੱਚਦੀ ਤੇਰਾ ਲਾਹੌਰ ਪਿਆ ਲਿਸ਼ਕਾਂ ਮਾਰੇ ਪਿੰਡਾਂ ਵਿੱਚ ਭੁੱਖ ਨੱਚਦੀ ਤੇਰਾ ਲਾਹੌਰ ਪਿਆ ਲਿਸ਼ਕਾਂ ਮਾਰੇ ਤੇ ਪਿੱਖਾਂ ਪਿੰਡਾਂ ਵਿੱਚ ਭੁੱਖ ਨੱਚਦੀ ਤੇ ਅੱਗੇ ਕਿਸੇ ਮਤਲਬ ਇਹ ਵੇ ਕਿ ਤੇਰੇ ਸਾਡੀਆਂ ਪਿੰਡਾਂ ਵਿੱਚ ਭੁੱਖ ਦਾ ਰਾਜ ਹੈ ਤੇ ਸ਼ਹਿਰ ਲਾਹੌਰ ਜਿਹੜਾ ਨਾਂ ਜਾਂ ਸ਼ਹਿਰ ਜਿੰਨੇ ਵੀ ਨੇ ਉਹ ਲਿਸ਼ਕਾਂ ਪੇ ਮਾਰਦੇ ਨੇ
ਤੇ ਉਹ ਸਾਡੀ ਚਿੱਟੀ ਨੰਗੀ ਭੁੱਖ ਨਹੀਂ ਉਹ ਦਿਸਦੀ ਪੱਥਰਾਂ ਚ ਦੇਣ ਵਾਲਿਆ, ਸਾਡੀ ਚਿੱਟੀ ਨੰਗੀ ਭੁੱਖ ਨਹੀਂ ਉਹ ਦਿਸਦੀ ਪੱਥਰਾਂ ਚ ਦੇਣ ਵਾਲਿਆ, ਸਾਡੀ ਚਿੱਟੀ ਨੰਗੀ ਭੁੱਖ ਨਹੀਂ ਉਹ ਦਿਸਦੀ ਪੱਥਰਾਂ ਚ ਦੇਣ ਵਾਲਿਆ, ਸਾਡੀ ਚਿੱਟੀ ਨੰਗੀ ਭੁੱਖ ਨਹੀਂ ਉਹ ਦਿਸਦੀ ਪੱਥਰਾਂ ਚ ਦੇਣ ਵਾਲਿਆ। ਤੇ ਨੀ ਤੂੰ ਸਾਂਭ ਸਾਂਭ ਰੱਖਣੀ ਐ ਚਿੱਠੀਆਂ ਜੇ ਕਿਸੇ ਤੇਰੀ ਅੱਖ ਪੜ ਲਈ, ਨੀ ਤੂੰ ਸਾਂਭ ਸਾਂਭ ਰੱਖਣੀ ਐ ਚਿੱਠੀਆਂ ਨੀ ਤੂੰ ਸਾਂਭ ਸਾਂਭ ਰੱਖਣੀ ਐ ਚਿੱਠੀਆਂ ਜੇ ਕਿਸੇ ਤੇਰੀ ਅੱਖ ਪੜ ਲਈ, ਨੀ ਮੈਂ ਅਗਲੀ ਸੀਟ ਤੇ ਬਹਿਣਾ ਪਿੱਛੇ ਭੈੜਾ ਸ਼ੀਸ਼ਾ ਵੇਖਦਾ, ਨੀ ਮੈਂ ਅਗਲੀ ਸੀਟ ਤੇ ਬਹਿਣਾ ਪਿੱਛੇ ਭੈੜਾ ਸ਼ੀਸ਼ਾ ਵੇਖਦਾ। ਤੇ ਤੇਰਾ ਸ਼ਹਿਰ ਗਰੇਡਾਂ ਵਾਲਾ ਸਾਨੂੰ ਕਿਸੇ ਕੀ ਪੁੱਛਣਾ, ਤੇਰਾ ਸ਼ਹਿਰ ਗਰੇਡਾਂ ਵਾਲਾ ਸਾਨੂੰ ਕਿਸੇ ਕੀ ਪੁੱਛਣਾ, ਹਾਏ ਹਾਏ ਹਾਏ। ਮਾਹੀ ਪੈਰ ਵਿਹੜੇ ਵਿੱਚ ਰੱਖਿਆ ਟੁੱਟ ਪੈਣੀ ਰਾਤ ਟਲ ਗਈ, ਤੇ ਤੇਰੀ ਹਿੱਕ ਤੇ ਬਟਨ ਪਏ ਸਹਿਕਣ ਫਿਰੇ ਤੂੰ ਤਰੇ ਵੰਡਦੀ, ਤੇ ਹੁਣ ਡਾਹ ਕੇ ਮਸੱਲਾ ਬਹਿ ਗਈ ਪਿੰਡ ਨੂੰ ਸ਼ੁਦਾਈ ਕਰਕੇ, ਮਾਂ ਲੋਕਾਂ ਨੂੰ ਉਲਾਮੇ ਦੇਵੇ ਧੀ ਮਿਸਕਾਲਾਂ ਮਾਰਦੀ, ਮਾਂ ਲੋਕਾਂ ਨੂੰ ਉਲਾਮੇ ਦੇਵੇ ਧੀ ਮਿਸਕਾਲਾਂ ਮਾਰਦੀ, ਹਾਏ ਹਾਏ। ਗੋਇਆ ਪੱਥਦੀ ਪਈ ਮੈਨੂੰ ਆਖੇ ਵੇ ਭੋਰਾ ਜਿੰਨੀ ਬਾਂਹ ਟੁੰਗ ਦੇ, ਗੋਇਆ ਪੱਥਦੀ ਪਈ ਮੈਨੂੰ ਆਖੇ ਵੇ ਭੋਰਾ ਜਿੰਨੀ ਬਾਂਹ ਟੁੰਗ ਦੇ, ਹਾਏ ਹਾਏ। ਬਾਲ ਪੁੱਛਦੇ ਰਹੇ ਤੇਰਾ ਈਦ ਤੇ ਵੱਡੀਆਂ ਕਮਾਈਆਂ ਵਾਲਿਆ, ਵਾਹ ਵਾਹ ਵਾਹ। ਮੇਰੀ ਘਰ ਵਾਲੀ ਹੁੰਦੀ ਜੇ ਮੋਬਾਇਲ ਮੈਂ ਸਾਇਲੈਂਟ ਉਤੇ ਲਾ ਛੱਡਦਾ, ਮੇਰੀ ਘਰ ਵਾਲੀ ਹੁੰਦੀ ਜੇ ਮੋਬਾਇਲ ਮੈਂ ਸਾਇਲੈਂਟ ਉਤੇ ਲਾ ਛੱਡਦਾ, ਤੇ ਇੱਕ ਹੋਰ ਬੋਲੀ ਸੁਣਾ ਕੇ ਤੇ ਅਗਲਾ ਗਾਣਾ ਸੁਣਾਉਣਾ ਕਿ ਰੋਟੀ ਲੱਭ ਕੇ ਕੂੜੇ ਵਿੱਚੋਂ ਖਾਧੀ, ਰੋਟੀ ਲੱਭ ਕੇ ਕੂੜੇ ਚੋਂ ਖਾਧੀ ਤੇਰੇ ਉੱਤੇ ਥੂ ਹਾਕਮਾ, ਰੋਟੀ ਲੱਭ ਕੇ ਕੂੜੇ ਚੋਂ ਖਾਧੀ ਤੇਰੇ ਉੱਤੇ ਥੂ ਹਾਕਮਾ, ਰੋਟੀ ਲੱਭ ਕੇ ਕੂੜੇ ਚੋਂ ਖਾਧੀ ਤੇਰੇ ਉੱਤੇ ਥੂ ਹਾਕਮਾ, ਰੋਟੀ ਲੱਭ ਕੇ ਕੂੜੇ ਚੋਂ ਖਾਧੀ ਤੇਰੇ ਉੱਤੇ ਥੂ ਹਾਕਮਾ, ਰੋਟੀ ਲੱਭ ਕੇ ਕੂੜੇ ਚੋਂ ਖਾਧੀ ਤੇਰੇ ਉੱਤੇ ਥੂ ਹਾਕਮਾ।
रोटी लब के कूड़े चुखा दी। हाय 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 हुण तैनू कोई मिठा जिहा गीत सुनावा। एलो बड़ा मजा आएगा तैनू भी ओल्ड इज गोल्ड। जान कड लिया
जान कड़ लिया बेईमाना तू जान वाली गल करके क्या लाइन दी एक एक फील है जान कड़ ली है जिवें अज दिल दियां लगियां नूं नजरां ने लगियां अज मैं अपना एक मिसरा कह रहा सी सुन रहा सी बल्कि ते ओ फील आ रही सी जान कड़ ली है बेईमाना तू जान वाली गल करके ते ए हुण इस सिंगर दा आम बंदे नूं नहीं पता कि किड्डी वड्डी सिंगर सी है बे बल्कि हयात ने अफशां बेगम अफशां इन्होंने भी क्या क्या कमाल गीत गाए ने और कमाल इन्हां दा फील है ते अपनियां ही हालतां दा सुभान अल्लाह जी जी मैं किसी तक अपनी हालत पहुंचाती है तो उन्होंने कहा सी जो लै लीती सी ते ओ मैं इस गल दी बड़ी खुशी हो गई है ते हुण मेरे गाने दे विच भी कहिंदे ने खुशबूआं ते लज्जतां ते बहारां ते होर कह लो कि महकारां जिहड़ियां ओ आ जाणगियां या आ चुकियां ने मेरे अंदर ते मैं ते खिड़िया पिया खुश हो गया ते किन्ने किन्ने सुचे सुंदर सोहने प्यारे जी सानू सुनदे पए ने किथे किथे सुनदे पए ने लम्मी कहानी है ते मेरा मन है कि नाल नाल तुहानू सुणा खुश कलामी भी होंदी रहे ते नाल नाल सोहने सोहने गीत ओह भी मैं क्या नाल नाल सुना दिया पंजाबी दिया बोलियां वखो वख जेडे मौजूद शायरां चो मैं कुछ सुनाईयां ने ना लिया बगैर ते इंजी खोर भी के निक्की उमरे कमावन टुरिया निक्की उमरे कमावन टुरिया खिडौणियां दे ना भुल गए निक्की उमरे कमावन टुरिया खिडौणियां दे ना भुल गए ते कई कत कत बुढ़िया होईयां अजे भी ना दाज बनिया कई कत कत बुढ़िया होईयां अजे भी ना दाज बनिया ते कहिंदा तेरे हर वेले वजे रहिंदे बारां सूई किते अड़ी होई है तेरे हर वेले वजे रहिंदे बारां सूई किते अड़ी होई है तेरे हर वेले वजे रहिंदे बारां सूई किते अड़ी होई है असां केस ना कचहरियों चुकिया असां केस ना कचहरियों चुकिया घर दी भी थां विक गई घर दी भी थां विक गई असां केस ना कचहरियों चुकिया असा केस ना कचहरियों चुकिया ते उन्हें वाज सहेलियां नू मारी मुल्लां दी नमाज टुट गई उन्हें वाज सहेलियां नू मारी मुल्लां दी नमाज टुट गई ते जंज वेड़े विच आण खलोती जंज वेड़े विच आण खलोती पटोलियां च लुकदी फिरां जंज वेड़े विच आण खलोती पटोलियां च लुकदी फिरां प्यो मरण ते दुनिया दसदी किस भाव विकदी है प्यो मरण ते दुनिया दसदी किस भाव विकदी है ते अज ते मैं वेख्या मैनू वेख के कचीचियां आवन चन्न तेनू क्यों तकदा अज मैं खुद भी वेख रहा सी आ रही सन कचीचियां जिया ना इत्थे बड़े बड़े कचीच फिरन डे है ते मैनू वेख के कचीचियां आवन चन्न तेनू क्यों तकदा आए हाय ते अगों एक होर बोली है के सानू तेरियां सहेलियां ने दसिया कि तेरे कोल दो सिमां ने
ਸਾਨੂੰ ਤੇਰੀਆਂ ਸਹੇਲੀਆਂ ਨੇ ਦੱਸਿਆ ਨੀ ਤੇਰੇ ਕੋਲ ਦੋ ਸਿੰਮਾਂ ਨੇ ਸਾਨੂੰ ਤੇਰੀਆਂ ਸਹੇਲੀਆਂ ਨੇ ਤੱਕਿਆ ਦੱਸਿਆ ਤੇ ਧੀ ਕੰਧਾਂ ਨਾਲ ਲੱਗ ਕੇ ਰੋਈ ਤੇ ਬੂਹੇ ਦੀ ਵੀ ਅੱਖ ਭਿੱਜ ਗਈ ਧੀ ਕੰਧਾਂ ਨਾਲ ਲੱਗ ਕੇ ਰੋਈ ਤੇ ਬੂਹੇ ਦੀ ਵੀ ਅੱਖ ਭਿੱਜ ਗਈ ਇੰਜ ਬਦਲੇ ਦਿਲਾਂ ਦੇ ਜਾਨੀ ਮੌਸਮਾਂ ਨੇ ਕੰਨ ਫੜ ਲਏ ਤੇ ਇਹ ਬੋਲੀ ਵੇਖ ਕੇ ਤੇ ਬੰਦੇ ਨੂੰ ਜੀ ਸਾਹ ਚੜ ਜਾਂਦਾ ਤੇ ਅਜੀਬ ਹੀ ਬੋਲੀ ਹੈ ਕਹਿੰਦਾ ਮਾੜੇ ਘਰ ਵਿੱਚ ਮੌਤ ਜਦ ਆਉਂਦੀ ਬਾਲਾਂ ਨੂੰ ਫਰੂਟ ਲੱਭਦਾ ਮਾੜੇ ਮਾੜੇ ਘਰ ਵਿੱਚ ਮੌਤ ਜਦ ਆਉਂਦੀ ਬਾਲਾਂ ਨੂੰ ਫਰੂਟ ਲੱਭਦਾ ਮਾੜੇ ਘਰ ਵਿੱਚ ਮੌਤ ਜਦ ਆਉਂਦੀ ਬਾਲਾਂ ਨੂੰ ਫਰੂਟ ਲੱਭਦਾ ਤੇ ਇੱਕ ਹੋਰ ਸੁਣੋ ਕਿ ਅਸਾਂ ਕਬਰਾਂ ਨੂੰ ਦਿੱਤੀਆਂ ਸਲਾਮੀਆਂ ਅਸਾਂ ਕਬਰਾਂ ਨੂੰ ਦਿੱਤੀਆਂ ਸਲਾਮੀਆਂ ਜਿਉਂਦਿਆਂ ਦੇ ਗਲ ਘੁੱਟ ਕੇ ਅਸਾਂ ਕਬਰਾਂ ਨੂੰ ਦਿੱਤੀਆਂ ਸਲਾਮੀਆਂ ਜਿਉਂਦਿਆਂ ਦੇ ਗਲ ਘੁੱਟ ਕੇ ਅਸਾਂ ਕਬਰਾਂ ਨੂੰ ਦਿੱਤੀਆਂ ਸਲਾਮੀਆਂ ਜਿਉਂਦਿਆਂ ਦੇ ਗਲ ਘੁੱਟ ਕੇ ਤੇ ਇੱਕ ਨਾ ਹੋਰ ਬੜਾ ਮਿੱਠਾ ਜਿਹਾ ਚੰਚਲ ਜਿਹਾ ਚਲੰਤਰ ਜਿਹਾ ਤੇ ਰੋਮੈਂਟਿਕ ਜਿਹਾ ਇੱਕ ਗਾਣਾ ਹੈ ਔਰ ਇਹ ਨਿੱਘ ਦਾ ਤੇ ਬੜੇ ਅੰਦਰ ਉੱਠਦੇ ਹੋਏ ਚਾਵਾਂ ਦਾ ਮੌਸਮ ਹੈ ਤੇ ਉਹ ਕਹਿੰਦੇ ਨੇ ਗਰਮ ਗਰਮ ਨਿੱਘੀਆਂ ਨਿੱਘੀਆਂ ਸਾਵਾਂ ਦਾ ਮੌਸਮ ਹੈ ਇਸ ਮੌਸਮ ਦੇ ਵਿੱਚ ਪੂਰੇ ਵਜੂਦ ਦੇ ਅੰਦਰ ਜਿਹੜੀ ਹੈ ਉਹ ਸੱਜਣ ਦੇ ਮੇਲ ਦੀ ਤਾਂਘ ਔਰ ਸਿੱਕ ਉਹ ਜਾਗਦੀ ਹੈ ਅਤੇ ਇਹਦੇ ਉੱਤੇ ਇੱਕ ਮਿੱਠਾ ਜਿਹਾ ਗੀਤ ਹੈ ਬਹੁਤ ਹੀ ਮਿੱਠਾ ਅਤੇ ਸਭ ਮਿੱਠੇ ਸੱਜਣਾਂ ਦੇ ਨਾਂ ਅੰਗ ਅੰਗ ਵਿੱਚ ਮਸਤੀ ਬਣ ਕੇ ਨੱਚੇ ਤੇਰਾ ਪਿਆਰ ਲੁੱਟ ਲੈ ਮੌਜ
ਨਾਲ ਸੱਜਣਦੇ ਰਹੀਏ ਮਸਤੇ ਫੋਰਾਂ ਤੇ ਲਾਹੌਰ ਕਰਾਚੀ ਲੈਲਪੁਰ ਪਿੰਡੀ ਅਤੇ ਮੁਲਤਾਨ ਅਤੇ ਮੈਂ ਤੁਹਾਡਾ ਸਾਰਿਆਂ ਦਾ ਕਮਲਾ ਨਦਾਨ ਮਿਜਮਾਨ ਨਫਜ਼ਲ ਸਾਹਿਰ ਅਤੇ ਗੱਲਾਂ ਹੋ ਗਈਆਂ ਨੇ ਜੀ ਵੱਸੋਂ ਬਾਹਰ ਅਤੇ ਬੜਾ ਹੀ ਮੋਹ ਨਾਲ ਰੂਹ ਨਾਲ ਦਿਲ ਨਾਲ ਦਿਲੀ ਅਹਿਸਾਸਾਂ ਔਰ ਜਜ਼ਬਿਆਂ ਦੇ ਨਾਲ ਭਿੱਜਿਆ ਭਿੱਜਿਆ ਸੁਰੀਲਾ ਜਿਹਾ ਪ੍ਰੋਗਰਾਮ ਅੱਗੇ ਵੱਧ ਰਿਹਾ ਅਤੇ ਸੋਰੀ ਇਹ ਦਿਲ ਲੈ ਕੇ ਇੰਝ ਹੀ ਗੱਲ ਅੱਗੇ ਵਧੀ ਰਵੇ ਅਤੇ ਦਿਲ ਦੇ ਵਿੱਚ ਤਾਂ ਪਤਾ ਨਹੀਂ ਕੀ ਕੀ ਚੱਲ ਰਿਹਾ ਹੁੰਦਾ ਦਿਲ ਦੀਆਂ ਹਾਲਤਾਂ ਉਹੀ ਹੁੰਦੀਆਂ ਨੇ ਜੋ ਤੁਹਾਡੇ ਅੰਦਰ ਔਰ ਬਾਹਰ ਜਾਂ ਆਲ ਦੁਆਲ ਜੋ ਬੀਤ ਵਰਤ ਰਿਹਾ ਹੁੰਦਾ ਉਹ ਤੁਹਾਡੇ ਦਿਲ ਦਿਮਾਗ ਉਹਨੂੰ ਦਿਮਾਗ ਨੂੰ ਦਿਲ ਕਹਿ ਲਓ ਜਾਂ ਦਿਲ ਨੂੰ ਦਿਮਾਗ ਕਹਿ ਲਓ ਇਹ ਦੋ ਵੱਖਰੀਆਂ ਚੀਜ਼ਾਂ ਨਹੀਂ ਹੈਗੀਆਂ ਇੱਕੋ ਹੀ ਚੀਜ਼ ਹੈ ਉਹਦੀਆਂ ਵੱਖੋ ਵੱਖ ਹਾਲਤਾਂ ਨੇ ਮਤਲਬ ਜਿਸਲੇ ਤੁਸੀਂ ਇਮੋਸ਼ਨਸ ਦੇ ਨਾਲ ਜੋੜੋਗੇ ਤਾਂ ਉਹ ਦਿਲ ਬਣ ਜਾਏਗਾ ਜਿਸਲੇ ਤੁਸੀਂ ਚੀਜ਼ਾਂ ਨੂੰ ਹਿਸਾਬ ਕਿਤਾਬ ਰੈਸ਼ਨੈਲਿਟੀ ਨਾਲ ਜੋੜੋਗੇ ਤਾਂ ਉਹੀ ਚੀਜ਼ ਦਿਮਾਗ ਬਣ ਜਾਏਗੀ ਜਾਂ ਜ਼ਿਹਨ ਬਣ ਜਾਏਗਾ ਜਾਂ ਹਿਸਾਬੀ ਕਿਤਾਬੀ ਮਾਮਲੇ ਹੋ ਜਾਣਗੇ ਸੋ ਉਹੀ ਜੀ ਹੈ ਉਹੀ ਮਾਇੰਡ ਹੈ ਜਿਹਦੇ ਅੰਦਰ ਅੱਗੋਂ ਦੋ ਉਹਦੀਆਂ ਸ਼ਾਖਾਂ ਸਮਝ ਲਓ ਨਾ ਤੇ ਬਾਕੀ ਰਹਿ ਗਈ ਦਿਲ ਤੇ ਦਿਲ ਵਿੱਚ ਕੀ ਹੈ ਉਹ ਜੇ ਤਾਂ ਮੈਂ ਆਪਣੇ ਦਿਲ ਦੀ ਇਸ ਵੇਲੇ ਦੀ ਕਰਾਂ ਤੇ ਬੜੀ ਇਹ ਕਹਿ ਲਓ ਕਿ ਗੁਦਾਸ ਜਿਹੜੀ ਮਿੱਠੀ ਜੀ ਮੁਹੱਬਤੀ ਜੀ ਇੱਕ ਰੰਗਤ ਹੈ ਇੱਕ ਰੌਂ ਹੈ ਇੱਕ ਕੈਫੀਅਤ ਹੈ ਜੋ ਇਸ ਮੌਸਮ ਦੀ ਠੰਡ ਦੇ ਵਿੱਚ ਹੋਰ ਨਿੱਘੀ ਜੀ ਹੋ ਗਈ ਹੈ ਪਰ ਮੈਨੂੰ ਆਪਣੇ ਦਿਲ ਵਿੱਚ ਦੀਆਂ ਗੱਲਾਂ ਕਦੇ ਆਪਣੇ ਇੱਕ ਯਾਰ ਮਿੱਤਰ ਪਿਆਰੇ ਖਾਬਰ ਜਲਾਨੀ ਜੋ ਲੈਲਪੁਰੀਏ ਨੇ ਔਰ ਬੜੇ ਸੋਹਣੇ ਸ਼ਾਇਰ ਨੇ ਉਹਨਾਂ ਨੇ ਪੰਜਾਬੀ ਕਲਾਮ ਥੋੜ੍ਹਾ ਥੋੜ੍ਹਾ ਹੀ ਲਿਖਿਆ ਪਰ ਮੇਰਾ ਮਨ ਹੈ ਕਿ ਉਹਦੀ ਲਿਖੀ ਹੋਈ ਗਜ਼ਲ ਜਿਹੜੀ ਹੈ ਜਿਹਦੇ ਆਖਰ ਦੇ ਵਿੱਚ ਦਿਲ ਵਿੱਚ ਆਉਂਦਾ ਹੈ ਰਦੀਫ ਹਰ ਇੱਕ ਖੰਭ ਚੜ ਗਿਆ ਲੱਗਦਾ ਹੈ ਦਿਲ ਵਿੱਚ ਹੁਣ ਕੀ ਹੋਇਆ ਇੰਝ ਲੱਗਦਾ ਕਿ ਪੰਛੀਆਂ ਦੇ ਪਤਾ ਨਹੀਂ ਜਿੰਨੇ ਖੰਭ ਨੇ ਖੰਭ ਕੀ ਹੈ ਜਿਹਦੇ ਨਾਲ ਬੰਦਾ ਉੱਡਦਾ ਹੈ ਜਿਹਦੇ ਨਾਲ ਉਹਦੀ ਪਰਵਾਜ਼ ਹੈ ਜਿਹਦੇ ਨਾਲ ਉਹਦੀ ਉਚਾਨ ਹੈ ਜਿਹਦੇ ਨਾਲ ਉਹਦੀ ਸ਼ਾਨ ਹੈ ਜਿਹਦੇ ਨਾਲ ਉਹਦੀ ਚਾਲ ਹੈ ਸਾਰੀ ਹਰ ਇੱਕ ਖੰਭ ਝੜ ਗਿਆ ਲੱਗਦਾ ਹੈ ਦਿਲ ਵਿੱਚ ਹਰ ਇੱਕ ਖੰਭ ਝੜ ਗਿਆ ਲੱਗਦਾ ਹੈ ਦਿਲ ਵਿੱਚ ਸਮਾਂ ਜਿਉਂ ਤੜ ਗਿਆ ਲੱਗਦਾ ਹੈ ਦਿਲ ਵਿੱਚ ਜਿਵੇਂ ਚੀਜ਼ ਤਾੜ ਨਹੀਂ ਰਹੀ ਪਿੰਜਰੇ 'ਚ ਕੋਈ ਚੀਜ਼ ਸਮਾਂ ਜਿਉਂ ਤੜ ਗਿਆ ਲੱਗਦਾ ਹੈ ਦਿਲ ਵਿੱਚ ਦੁਹੱਥੜ ਵੱਜ ਰਹੇ ਹਨ ਧੜਕਣਾਂ ਦੇ ਦੁਹੱਥੜ ਵੱਜ ਰਹੇ ਹਨ ਧੜਕਣਾਂ ਦੇ ਸਿਆਪਾ ਵੜ ਗਿਆ ਲੱਗਦਾ ਹੈ ਦਿਲ ਵਿੱਚ ਤੇ ਰਗਾਂ ਵਿੱਚ ਘੋਲਣੇ ਨੂੰ ਵਿਸ ਆਪਣੀ ਰਗਾਂ ਵਿੱਚ ਘੋਲਣੇ ਨੂੰ ਵਿਸ ਆਪਣੀ ਕੋਈ ਸੱਪ ਲੜ ਗਿਆ ਲੱਗਦਾ
रगां विच कोलने नू वे सपनी कोई सप लड़ गया लगता है दिल विच उनींदा है कई जन्मां दा जिसनू उनींदा है कई जन्मां दा जिसनू कोई थापड़ गया लगता है दिल विच कोई थापड़ गया लगता है दिल विच ओ सुनियारा बना के हिक वसों नगीने जड़ गया लगता है दिल विच ओ सुनियारा बना के हिक वसों नगीने जड़ गया लगता है दिल विच ते जिदे विच रोड़ने सन पाप अखां जिदे विच रोड़ने सन पाप अखां अखां ने जिदे विच अपने पाप बहाउणे सन जिदे विच रोड़ने सन पाप अखां ओ पानी खड़ गया लगता है दिल विच जिदे विच रोड़ने सन पाप अखां ओ पानी खड़ गया लगता है दिल विच दोहत्थड़ वज रहे हन तड़कना दे स्यापा वड़ गया लगता है दिल विच लो जी मिठे मिठे गीत तुसी सुन रहे सो अफशां दे दो गीत मैं तुहानू सुनाए एक सी अंग अंग विच मस्ती ते एक उस तो पहले सी हुण एक होर गीत जिंदगी तमाशा बनी ए मैनू ए भी हुंदा ना कि किधरे ओ सही लभ जावे चलो ऐ वेखने एदे विच ए वेखे एदी ड्यूरेशन वेखनी पैंदी एदी ड्यूरेशन वेखनी पैंदी एदी वी इको जिही है चलो जी ऐ तां सुना रहे ए 74 दे विच नौकर बोटी दा फिल्म च एह गाना आया सी ते मुजराती गाना है पर इस वेले समझ लो कि ठंड वाला माहौल है ते कई दुखी जिन्हां नाल जिंदगी दे बड़े जुल्म होए ने चंगा सलूक नहीं कीता उन्हां नूं इहदे विच पता लगेगा प्यार नहीं मिलिया उन्हां वास्ते जिंदगी दी आशा जिंदगी तमाशा बनी दुनिया दा हासा बनी किते भी ना प्यार मिले जिंदगी तमाशा बनी दुनिया दा हासा बनी किते भी ना प्यार मिले जिंदगी तमाशा बनी जा कुछ सोचिया सी दिल विच
खुशियां भी ले गया वो भी होए खैर जेड़ा खुशियां भी ले गया अपना बेगाना होया बैरी जमाना होया किते ना तमाशा बनी दुनिया का हासा बनी सजना तो वख होई गलियां दा कख होई बेरी दिलदार मिने जिंदगी तमाशा बनी दुनिया दा हासा बनी ਨਾਲ ਸੱਜਣ ਦੇ ਰਹੀਏ ਮਸਤਫ ਵਨੋਤਰੀ ਲਾਹੌਰ ਕਰਾਚੀ ਲੈਲਪੁਰ ਪਿੰਡੀ ਅਤੇ ਮੁਲਤਾਨ ਅਤੇ ਇੰਟਰਨੈਟ ਸਟ੍ਰੀਮ 'ਤੇ ਸੁਣਦਾ ਪਿਆ ਇੱਕ ਜਹਾਨ ਅਤੇ ਮੈਂ ਤੁਹਾਡਾ ਸਭ ਦਾ ਕਮਲਾ ਨਦਾਨ ਮਿਜਮਾਨ ਅਫਜ਼ਲ ਸਾਹਿਰ ਮਿੱਠਾ ਮਿੱਠਾ ਕਲਾਮ ਮਿੱਠੀ ਮਿੱਠੀ ਸ਼ਾਇਰੀ ਔਰ ਨਾਲ ਮਿੱਠੀ ਮਿੱਠੀ ਮੌਸੀਕੀ ਇਹ ਤੁਸੀਂ ਪੇ ਸੁਣਦੇ ਹੋ ਔਰ ਇਹਦੇ ਵਿੱਚ ਅਸੀਂ ਕੋਈ ਕਾਫੀ ਮਤਲਬ ਪੁਰਾਣੀਆਂ ਕਲਾਸਿਕੀ ਔਰ ਸਦਾ ਬਹਾਰ ਕੰਪੋਜੀਸ਼ਨਸ ਜਿਹੜੀਆਂ ਨੇ ਉਹਨਾਂ ਨੂੰ ਪ੍ਰੋਗਰਾਮ ਦਾ ਹਿੱਸਾ ਬਣਾਇਆ ਅਫਸ਼ਾਂ ਬੇਗਮ ਦੇ ਕੁਝ ਗਾਣੇ ਔਰ ਨੂਰਜਹਾਂ ਦੇ ਗਾਣੇ ਮੇਰਾ ਮਨ ਹੈ ਕਿਸੇ ਜੀਨ ਦੇ ਨਾਲ ਕਿਸੇ ਮਿੱਤਰ ਪਿਆਰੇ ਦੇ ਨਾਲ ਤੁਹਾਨੂੰ ਮਿਲਾਈਏ ਜੋ ਇਹਨਾਂ ਸ਼ੋਬਿਜ਼ ਦੀਆਂ ਖਾਸ ਤੌਰ 'ਤੇ ਮਿਊਜ਼ਿਕ ਔਰ ਥੀਏਟਰ ਦੀਆਂ ਜਿਹੜੀਆਂ ਰੰਗਾ ਰੰਗੀਆਂ ਔਰ ਉਸਦੀ ਜਿਹੜੀ ਤਵਾਰੀਖ ਉਸਦੇ ਨਾਲ ਜੁੜੇ ਬਹੁਤ ਸਾਰੇ ਕਿਰਦਾਰ ਜਿਹੜੇ ਬੜੇ ਵੱਡੇ ਵੱਡੇ ਰੂਹਦਾਰ ਲੋਕ ਹੋਏ ਉਹਨਾਂ ਦੇ ਨਾਲ ਉਹਨਾਂ ਦੀ ਜ਼ਾਤੀ ਮੁਹੱਬਤ ਔਰ ਸੰਗਤ ਜਿਹੜੀ
ਉਹ ਰਹੀ ਹੈ ਰੇਡੀਓ ਦੀ ਜਿਹੜੇ ਵੱਡੇ ਲੋਕ ਨੇ ਜਾਂ ਟੀ ਵੀ ਦੇ ਜਿਹੜੇ ਵੱਡੇ ਲੋਕ ਨੇ ਪੁਰਾਣੇ ਲੋਕ ਨੇ ਜਿਹਨਾਂ ਦੇ ਵਿੱਚ ਮਿਊਜ਼ਿਕ ਦੇ ਨਾਲ ਜੁੜੇ ਔਰ ਆਰਟ ਨਾਲ ਔਰ ਥੀਏਟਰ ਨਾਲ ਜੁੜੇ ਹੋਏ ਲੋਕ ਵੀ ਅਤੇ ਉਹਨਾਂ ਦੇ ਨਾਲ ਮੇਰੀ ਜਿਹੜੀ ਪਹਿਲੀ ਮੁਲਾਕਾਤ ਉਹ ਟੋਰਾਂਟੋ 'ਚ ਹੋਈ ਸੀ ਮੇਰਾ ਖਿਆਲ ਕੋਈ 10 ਸਾਲ ਪਹਿਲੇ 8 ਸਾਲ ਪਹਿਲੇ ਅਤੇ ਇੱਕ ਰੇਡੀਓ ਸਟੇਸ਼ਨ 'ਤੇ ਉਸ ਤੋਂ ਬਾਅਦ ਫਿਰ ਲਾਹੌਰ 'ਚ ਮੁਲਾਕਾਤ ਹੋਈ ਅਤੇ ਫਿਰ ਫੋਨ 'ਤੇ ਰਾਬਤੇ ਅਤੇ ਮੁਹੱਬਤਾਂ ਅਤੇ ਉਹਨਾਂ ਦੇ ਕੋਲ ਬਹੁਤ ਤਵਾਰੀਖ ਹੈ ਇਲਮ ਹੈ ਯਾਦਾਂ ਨੇ ਗੱਲਾਂ ਨੇ ਸੁਰੀਲੇ ਨੇ ਉਹਨਾਂ ਨੇ ਉਹਨਾਂ ਨਾਲ ਔਰ ਫਿਰ ਰੂਹਦਾਰ ਨੇ ਜੁਗਤ ਪਾਣੀ ਹੈ ਸਟਾਈਲ ਆਪਣਾ ਕਰੈਕਟਰ ਉੱਥੇ ਇੱਕ ਰੇਡੀਓ ਵੀ ਕਰਦੇ ਨੇ ਫਿਲਮ ਪ੍ਰੋਡਕਸ਼ਨ ਦਾ ਵੀ ਕਰਦੇ ਨੇ ਆਰਟ ਦੇ ਹਵਾਲੇ ਨਾਲ ਵੀ ਕੰਮ ਕਰ ਰਹੇ ਨੇ ਸਾਡੇ ਮਿੱਤਰ ਪਿਆਰੇ ਜਨਾਬ ਜ਼ੁਹੇਰ ਜਾਫਰੀ ਜੋ ਇਸ ਵੇਲੇ ਕੈਨੇਡਾ ਅਤੇ ਟੋਰਾਂਟੋ ਤੋਂ ਸਾਡੇ ਨਾਲ ਲਾਈਵ ਨੇ ਅਸੀਂ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਅਤੇ ਇਹਦੇ ਵਿੱਚ ਕਈ ਤਰ੍ਹਾਂ ਦੇ ਹੋ ਸਕਦਾ ਕਰੈਕਟਰ ਵੀ ਬੋਲਣ ਜਾਂ ਗੱਲ ਵੀ ਹੋਵੇ ਜਾਂ ਅਸੀਂ ਕੀ ਕਿਸ ਪਾਸੇ ਕਿੱਧਰ ਕਿਵੇਂ ਨਿਕਲ ਜਾਈਏ ਇਹਦੇ ਬਾਰੇ ਸਾਨੂੰ ਕੋਈ ਕੁਝ ਨਹੀਂ ਪਤਾ ਸੋ ਮਿਲਾਉਂਦੇ ਹਾਂ ਤੁਹਾਨੂੰ ਬਹੁਤ ਸੁਰੀਲੇ ਰੂਹਦਾਰ ਕਲਾਕਾਰ ਸਦਾਕਾਰ ਜਨਾਬ ਜ਼ੁਹੇਰ ਜਾਫਰੀ ਹੋਰਾਂ ਨਾਲ ਵੀਰਾ ਜੀ ਬਾਬੂ ਜੀ ਬਾਬਾ ਜੀ ਕੀ ਹਾਲ ਹੈ ਦੋਵੇਂ ਹੱਥ ਜੋੜ ਕੇ ਬੁਲਾਈ ਫਤਿਹ ਪ੍ਰਵਾਨ ਹੋਵੇ ਜੀ ਵਾਹਿਗੁਰੂ ਜੀ ਕਾ ਖਾਲਸਾ ਤਾਂ ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਗੱਲ ਕਰਦਾ ਵੀ ਤੁਸੀਂ ਤਾਂ ਏਡੇ ਪਿਆਰੇ ਜੀ ਹੋ ਏਡੇ ਮੁਹੱਬਤਾਂ ਵਾਲੇ ਹੋ ਏਡੇ ਮੋਹ ਮਿੱਤਰ ਵਾਲੇ ਹੋ ਤੇ ਮੇਰਾ ਤਾਂ ਮਨ ਕਰਦਾ ਮੈਂ ਤੁਹਾਡੇ ਨਾਲ ਰੋਜ਼ ਗੱਲ ਕਰਾਂ ਵੀਰ ਜੀ ਜਿੱਦਾਂ ਤੁਸੀਂ ਪੰਜਾਬੀ ਭਾਸ਼ਾ ਨੂੰ ਦੇ ਨਾਲ ਆਪਣੇ ਆਪ ਨੂੰ ਸਮਰਪਿਤ ਕੀਤਾ ਹੈ ਵੀਰ ਜੀ ਤਾਂ ਇਹ ਤਾਂ ਕੋਈ ਹੋਰ ਕਰ ਨਹੀਂ ਸਕਦਾ ਅਸੀਂ ਵੀ ਥੋੜੀ ਬਾਲੀ ਮੁਹੱਬਤ ਰੱਖਦੇ ਹਾਂ ਮੋਹ ਰੱਖਦੇ ਹਾਂ ਆਪਣੀ ਮਾਂ ਬੋਲੀ ਨਾ ਪਰ ਜਿੱਦਾਂ ਤੁਸੀਂ ਜਮਾ ਹੀ ਆਪਣੇ ਆਪ ਨੂੰ ਸਮਰਪਿਤ ਕੀਤਾ ਆਪਣੇ ਮਾਂ ਬੋਲੀ ਦੇ ਨਾਲ ਉਹਦੇ ਲਈ ਤੁਸੀਂ ਵਧਾਈ ਦੇ ਪਾਤਰ ਆ ਵੀਰ ਜੀ ਮੈਂ ਤਾਂ ਇਹੀ ਕਹਿੰਦਾ ਸੀ ਵੀ ਜਿਉਂਦੇ ਰਹੋ ਤਾਂ ਵੀ ਜਵਾਨੀਆਂ ਮਾਣੋ ਤਾਂ ਜਹਾਜ ਜਾਫਰੀ ਸਾਹਿਬ ਤਾਂ ਗਏ ਆ ਕਿਤੇ ਮੈਂ ਉਹਨਾਂ ਨੇ ਮੇਰੇ ਜਿੰਮੇ ਲਾ ਸੀ ਕਿ ਸਾਰ ਸਾਹਿਬ ਦਾ ਫੋਨ ਆਉਣਾ ਤਾਂ ਉਹਨਾਂ ਨੇ ਗੱਲਬਾਤ ਕਰ ਲੈਣਾ ਤਾਂ ਵੀ ਜਦੋਂ ਆਉਂਦੇ ਆ ਤਾਂ ਫਿਰ ਉਹਨਾਂ ਨੇ ਗੱਲ ਕਰਦੇ ਆ ਮੈਂ ਤਾਂ ਚਾਹੂੰਗਾ ਕਿ ਤੁਹਾਡੇ ਨਾਲ ਥੋੜੀ ਜਿਹੀ ਅੱਡ ਅੱਡ ਵਿਸ਼ਿਆਂ ਤੇ ਤੁਹਾਡੇ ਨਾਲ ਚਰਚਾ ਕਰ ਲਈ ਜਾਵੇ ਦੇਖੋ ਤੁਸੀਂ ਹੁਣ ਜਿੱਦਾਂ ਹਾਂਜੀ ਹਾਂਜੀ ਨਹੀਂ ਤੁਹਾਨੂੰ ਜਰਾ ਬਹੁਤ ਭਰਮੀ ਆਈ ਹੋਈ ਸੀ ਤੇ ਤਿੱਖੀ ਆਈ ਹੋਈ ਸੀ ਔਰ ਤੁਸੀਂ ਬੜੀ ਵਧੀਆ ਬਣਾ ਕੇ ਸਵਾਰ ਕੇ ਗੱਲ ਪੇ ਕਰਦੇ ਹੋ ਤਾਂ ਮੈਂ ਕਹਿੰਦਾ ਵੀ ਚਲੋ ਹੁਣ ਤੁਸੀਂ ਵੀ ਥੋੜਾ ਜਿਹਾ ਹੋਰ ਟਾਈਮ ਕੱਢ ਲਓ ਕਿੱਦਾਂ ਵੀ ਗੱਲ ਝੋਰੀ ਰੱਖੋ ਹੈ ਵੀ ਜਿੱਦਾਂ ਹਾਂਜੀ ਵੀਰ ਜੀ ਮੈਂ ਤਾਂ ਇਹੀ ਕਹਿਣਾ ਸੀ ਵੀ ਦੇਖੋ ਆਪਣਾ ਜਿੱਦਾਂ ਹੁਣ ਤੁਸੀਂ ਮਾਂ ਬੋਲੀ ਨੂੰ ਆਪਣੇ ਆਪ ਨੂੰ ਸਮਰਪਿਤ ਕੀਤਾ ਆ ਮੈਂ ਤੁਹਾਡੀਆਂ ਗੱਲਾਂ ਸੁਣਦਾ ਵੀ ਮਨ ਬੜਾ ਸ਼ਾਂਤ ਹੁੰਦਾ ਵੀ ਦੇਖੋ ਇਹੋ ਜਿਹੇ ਵੀ ਸਮੁੱਚੀ ਲਕਾਏ ਤੇ ਇਹੋ ਜਿਹੇ ਲੋਕ ਵੀ ਹੈਗੇ ਆ ਜਿਹਨਾਂ ਨੇ ਉਹੀ ਕਹਿੰਦੇ ਵੀ ਅੰਗਰੇਜ਼ੀ ਵਿੱਚ ਨੀ ਕਹਿੰਦੇ ਅੰਗਰੇਜ਼ੀ ਕਿਉਂਕਿ ਮੈਂ ਹੁਣ ਟੋਰਾਂਟੋ ਰਹਿੰਦਾ ਵਿੱਚ ਅੰਗਰੇਜ਼ੀ ਦੇ ਸ਼ਬਦ ਆ ਜਾਂਦੇ ਆ ਤਾਂ ਮੈਂ ਖਬਰ ਦਾ ਜੱਚ ਕੇ ਵੀ ਉਸ ਡਿਵੋਸ਼ਨ ਦੇ ਨਾਲ ਜਾਂ ਵੀ ਤੁਸੀਂ ਤਾਂ ਪੰਜਾਬੀ ਨੂੰ ਆਪਣਾ ਨਾ ਸਾਰਾ ਕੀ ਕਹਿੰਦੇ ਪਹਿਨਾਵਾ ਬਣਾਇਆ ਹੋਇਆ ਤੁਸੀਂ ਆਪਣੇ ਆਪਣੇ ਦੋਵੇਂ ਪੰਜਾਬੀ ਹੋ ਲਓ ਜੀ ਤੁਹਾਡੀ ਜਿੰਨਾ ਤੁਸੀਂ ਮੇਰੇ ਵਾਸਤੇ ਆਪਣਾ ਪਿਆਰ ਦਾ ਵਿਖਾਲਾ ਕੀਤਾ ਆ ਵੀ ਮੈਨੂੰ ਬੜਾ ਮੇਰਾ ਦਿਲ ਖੁਸ਼ ਹੋਇਆ ਵੀ ਇੱਦਾਂ ਹੋਇਆ ਵੀ ਮੈਨੂੰ ਇੱਦਾਂ ਲੱਗਾ ਵੀ ਜਿੱਦਾਂ ਵੀ ਹੁਣ ਆਪਣਾ ਇੱਥੇ ਬਹਿਣ ਜਿਹੜਾ ਆ ਉਹ ਪੂਰਾ ਹੋ ਗਿਆ ਵੀ ਗੱਲ ਕਹਿ ਵੀ ਗੱਲ ਪੁੱਜੀ ਹੈ ਵੀ ਕਿਸੇ ਤੱਕ ਤੁਹਾਡੇ ਵਰਗੇ ਜਿਹੜੇ ਸੁਹਿਰਦ ਇਨਸਾਨ ਆ ਜਿਹੜੇ ਪ੍ਰਦੇਸ਼ਾਂ ਚ ਬੈਠੇ ਹੈਗੇ ਤਾਂ ਦੇਸੀ ਆ ਵੀ ਜਿਹੜੇ ਇੱਥੇ ਲਾਹੌਰ ਦੇ ਵਿੱਚ ਸਾਰੀ ਜ਼ਿੰਦਗੀ ਖੱਜਲ ਹੋਏ ਆ ਥਾਂ ਥਾਂ ਤੇ ਰੁਲੇ ਆ ਮੈਨੂੰ ਪਤਾ ਆ ਵੀ ਕੈਸੇ ਕੈਸੇ ਲੋਕਾਂ ਦੇ ਵਿੱਚ ਤੁਸੀਂ ਬੈਠੇ ਆ ਜਿੱਥੇ ਬੈਠਣ ਦੇ ਵਿੱਚ ਤੁਹਾਨੂੰ ਪਤਾ ਕਿੰਨੀਆਂ ਵੱਡੀਆਂ ਵੱਡੀਆਂ ਮੁਸੀਬਤਾਂ ਤੁਸੀਂ ਵੀ ਝੱਲੀਆਂ ਹੋਣੀਆਂ ਵੀ ਤੁਸੀਂ ਉਹਨਾਂ ਦੀਆਂ ਬੁੱਤੀਆਂ ਸਾਰੀਆਂ ਵੀ ਉਹਨਾਂ ਦੇ ਪਾਣੀ ਭਰੇ ਫਿਰ ਜਿੱਦਾਂ ਵੀ ਤੁਸੀਂ ਆਪ ਵੀ ਬੜੀ ਸਟਰਗਲ ਕੀਤੀ ਆ ਵੀ ਕੋਸ਼ਿਸ਼ ਕਰਕੇ ਫਿਰ ਤੁਸੀਂ ਹੌਲੀ ਹੌਲੀ ਜਿਵੇਂ ਕਿਸਾਈ ਕੋਸ਼ਿਸ਼ ਕਰਕੇ ਹੌਲੀ ਹੌਲੀ ਜ਼ਿੰਦਗੀ ਚ ਅੱਗੇ ਜਾਂਦਾ ਆ ਇਸੇ ਤਰ੍ਹਾਂ ਤੁਸੀਂ ਕੋਸ਼ਿਸ਼ ਕਰਕੇ ਅੱਗੇ ਗਏ ਆ ਔਰ ਤੁਸੀਂ ਬਹੁਤ ਵਧੀਆ ਗਏ ਆ ਹੌਲੀ ਹੌਲੀ ਆਪਣੇ ਖਾਬ ਸੁਪਨੇ ਵੀ ਲੈ ਗਏ ਇੱਥੇ ਮੁਲਕ ਦੇ ਵਿੱਚ ਜਿੱਦਾਂ ਮਰਜ਼ੀ ਭੁੱਖ ਪੈਂਦੀ ਹੈ ਜਿੱਦਾਂ ਮਰਜ਼ੀ ਹਾਲਾਤ ਆ ਜਿੱਦਾਂ ਮਰਜ਼ੀ ਦੁੱਖਾਂ ਦੇ ਮਾਰੇ ਵਿਚਾਰੇ ਲੋਕ ਸੱਜੇ ਖੱਬੇ ਆ ਉਹ ਤੁਸੀਂ ਆਪਣਾ ਵੀ ਆਪਣੇ ਆਪ ਨੂੰ ਇਕੱਠਾ ਕੁੱਠਾ ਕੀਤਾ ਵੀ ਸਾਂਭ ਸੂੰਭ ਕੇ ਤੁਸੀਂ ਆਪਣਾ ਨਾ ਜੁੱਲੀ ਬਿਸਤਰਾ ਲੈ ਕੇ ਤੇ ਵੀ ਉੱਥੇ ਵੀ ਪਹੁੰਚੇ ਜਦ ਤੁਸੀਂ ਕੈਨੇਡਾ ਦੇ ਵਿੱਚ ਟੋਰਾਂਟੋ ਦੇ ਵਿੱਚ ਜਾ ਕੇ ਤੁਸੀਂ ਜਿਹੜੇ ਆਪਣੇ ਡੇਰੇ ਲਾਏ
बड़ी मेनू खुशी हुई लाहौर तुही तो अपना इथे जेड़ा तुसी बड़े बड़े लोकां दे विच वक्त गुजारिया उन्हां दे विच भी तुसी सानू दस दियो भी केदे केदे नाल तुहाडी बहुती मुहब्बत रही आ। हांजी हांजी मैं सारे ने विचरे जी तभी नुसरत फतेह अली खान साहब हांजी तफैल नियाजी साहब हो उस्ताद सलामत अली खान साहब हो इन्हें सारे ने वो प्यार मोहब्बत रही हांजी इन्हों दुखिया बच बैठे बाजी बड़ा वधिया लग्या। मैं तो सब तो पहला तो मैं थोड़ी जिहड़ी इन्हां नूं थोड़ा मैं थोनू मैं बहुत धन्नवाद करदा थोड़ा भी तुसी जिहड़े अड अड विशे राही समुची लुकाई का मनोरंजन करते हो हांजी देखो बिच कोहा भी ला बिच मत की गल भी ला देखो सारा कुछ ही है देखो थोड़े वर्गा महान बंदा ही कर सकता जिन्हू मत दिती हो जिन्हू सुरत दिती हो परमात्मा ने हांजी ती ए तो है भी जद मैं लाहौर सी तब लाहौर थोड़े वर्गे लोग बह के उन्होंने बह के अपना उन्होंने प्यार न इथे मैं बहुत कुछ खटिया और खटिया हुए मेरे हम काम आउंदा ते जी मैं तो यही कहूंगा जेड़ा देखो हुण मैं थोड़ियां तस्वीरां देखियां तुहाडे विआह ते बड़े बड़े फनकार जिवे बब्बू बराल है जिवे मानुल्ला खान साहब है जिवे मतलब उस वेले दे होर जेड़े मशहूर मशहूर बंदे सीगे ओ थोड़े विआह ते भी आए इकट्ठे हो के ते तुसी मतलब एक ते वड्डी गल है कि तुसी विआह भी कर लिया मतलब उस वेले जमाने दे विच बड़े औखे सीगे ना ते तुसी ए हिम्मत करके भी जिदा विखाई दुनिया नूं दस्सिया भी विआह हुंदा किदां ना फिर तुसी ओ कर विआह दे विच मैं थोड़े वलीमे ते हाथां दे विच प्लेटां फट के नुक्कर च बह के खड़े हो के फनकार बड़े बड़े फनकार शौकी खां वर्गे हैं ओ नाले जुगतां करन डे आ एक दूजे नूं तो पुरानियां जिहड़ियां मोटे मोटे तारे आलियां जिहड़ियां सतरंगियां कनातां हुंदियां ओ भी लगियां होईयां सीगियां उस जमाने दे विच उहदा बड़ा फैशन हुंदा सीगा हैं ते अमानुल्लाह खान साहब बड़े जंग जंग जे नजर आउण डे आ और उतों बड़ी मदबरां आली पक्की पक्की जी जुगत करन डे आ उदों ਤੁਹਾਡੇ ਉਹਨਾਂ ਦੇ ਨਾਲ ਕੀ ਕਿੱਦਾਂ ਮੇਲ ਬਣਿਆ ਹੋਇਆ ਸੀਗਾ ਵੀ ਇਦਾਂ ਵੀ ਸਾਡੇ ਵੱਡੇ ਫਨਕਾਰ ਤੁਹਾਡੇ ਵਿਆਹ ਚ ਆਏ ਸੀਗੇ। ਬੇਟੀ ਮੈਂ ਤਾਂ ਇੱਕ ਮੈਂ ਨਿੱਕਾ ਮੋਟਾ ਕਲਾਕਾਰ ਮੈਂ ਵੀ ਹੈਗਾ ਸੀ ਮੈਂ ਵੀ ਆਪਣਾ ਨਾਟਕ ਕਰਦਾ ਸੀ ਹਾਂਜੀ ਤੇ ਵੀ ਦੂਰਦਰਸ਼ਨ ਤੇ ਵੀ ਪਾਕਿਸਤਾਨ ਲਾਹੌਰ ਦੂਰਦਰਸ਼ਨ ਤੇ ਵੀ ਕੰਮ ਕੀਤਾ ਮੈਂ ਹਾਂਜੀ ਤੇ ਵੀ ਰੇਡੀਓ ਤੋਂ ਰੇਡੀਓ ਤੋਂ ਮੇਰੇ ਗੀਤ ਹੁਣ ਤੁਸੀਂ ਅਫਸਾਂ ਦੇ ਗਾਣੇ ਲਾਓ ਅਫਸਾਂ ਦੇ ਮੇਰੇ ਗਾਣੇ ਵੀ ਗਾਓ ਰੇਡੀਓ ਤੇ ਹਾਂਜੀ ਤਾਂ ਵੀ ਲਾਇਬ੍ਰੇਰੀ ਵਿੱਚ ਅੱਛਾ ਹਾਂਜੀ ਹਾਂਜੀ ਤਾਂ ਮੈਂ ਤੁਹਾਨੂੰ ਲਿੰਕ ਭੇਜਾਂਗਾ ਹਾਂ ਜੀ ਤਾਂ ਵੀ ਉਹ ਵੀ ਜੋ ਵੀ ਚਲਾ ਦੇਣਾ ਜਦ ਕਦੇ ਤੁਹਾਡਾ ਮਨ ਕਰੇ ਹਾਂਜੀ ਤਾਂ ਵੀ ਮੈਂ ਮੂੰਹ ਹਤਾਸ਼ਾ ਮਾਰਿਆ ਪਰ ਦੇਖੋ ਕਹਿੰਦੇ ਹੁੰਦੇ ਵੀ ਜਿਹੜਾ ਬਹੁਤ ਕੁਛ ਹੋਵੇ ਕੁਛ ਵੀ ਨੀ ਹੁੰਦਾ ਤਾਂ ਮੈਂ ਕੁਛ ਨੀ ਵੀਰ ਜੀ ਤੇ ਹੁਣ ਵੀ ਕੁਛ ਨੀ ਤਾਂ ਵੀ ਪਰਮਾਤਮਾ ਨੇ ਮੈਨੂੰ ਇੱਥੇ ਪਹੁੰਚਾ ਦਿੱਤਾ ਉਹਦੀ ਮਿਹਰ ਆ ਤਾਂ ਵੀ ਪਰ ਮਨ ਮੇਰਾ ਪਾਕਿਸਤਾਨੀ ਹੈ ਕਿਉਂਕਿ ਮੇਰਾ ਦੇਖੋ ਜੀ ਜਿੱਥੇ ਮੈਂ ਜੰਮਿਆ ਪਲਿਆ ਹਾਂਜੀ ਵੀਰ ਜੀ ਤਾਂ ਉਹ ਤੇ ਉਹ ਥਾਂ ਤੇ ਨਹੀਂ ਭੁੱਲਦੀ ਹੁਣ ਦੇਖੋ ਤੁਸੀਂ ਦਜਕੋਟ ਹਾਂਜੀ ਦਜਕੋਟ ਤੁਹਾਡਾ ਹੋਇਆ ਵਾ ਸ਼ਹਿਰ ਜਾਂ ਪਿੰਡ ਹਾਂਜੀ ਉਹਦੇ ਵਾਸਤੇ ਲਾਲਗੋੜ ਦੇ ਤਾਂ ਮੈਨੂੰ ਉਹ ਦੋ ਮੇਰੇ ਵੀਰ ਨਹੀਂ ਭੁੱਲਦੇ ਤਾਂ ਇੱਕ ਕਲਮ ਹਮ ਸਾਦਕ ਮੁਹੰਮਦ ਇਕਬਾਲ ਹਾਂਜੀ ਉਹਨਾਂ ਦੇ ਅੱਗੇ ਕਹੋ ਤੇ ਮੈਂ ਸਵਾਲ ਸੁਣਾ ਦੂ ਹਾਂਜੀ ਤਾਂ ਵੀ ਜਦ ਨਜ਼ਾਕਤ ਦੇ ਮੁੰਡਾ ਮਸ਼ਹੂਰ ਹੋ ਗਏ ਹੁਣ ਤਾਂ ਬਹੁਤ ਹਾਂ ਅੱਛਾ ਹਾਂਜੀ ਮਿਹਨਤਾਂ ਕੀਤੀਆਂ ਜਿਹੜੀਆਂ ਇਹਨਾਂ ਨੇ ਖੱਟੇ ਦੇਖੋ ਜੀ ਉਹਨਾਂ ਦਾ ਬੜਾ ਵਧੀਆ ਸਟਾਈਲ ਹੁੰਦਾ ਸੀ ਨਾਤ ਪੜਦੇ ਸੀ ਨਕਲਾਂ ਹੋਣੀ ਤੇ ਵਿੱਚ ਉਹਨਾਂ ਨੇ ਜਾਣਾ ਇੱਕ ਨੇ ਚਮੋਟਾ ਫੜ ਲੈਣਾ ਤੇ ਦੂਸਰੇ ਨੇ ਮਤਲਬ ਕਹਿਣਾ ਕਿੱਥੇ ਚੱਲੀ ਆ ਮੈਂ ਪੀਰਾਂ ਦੇ ਚੱਲੀ ਆ ਨਿਆਜ ਲੈ ਕੇ ਹਾਂਜੀ ਪਹਿਲਾਂ ਮੇਰੇ ਵੱਲੋਂ ਵੀ ਲਾ ਜੀ ਐਵੇਂ ਝੂਠੀ ਮੂਠੀ ਦੇ ਮੋਟੇ ਚ ਕੁਛ ਰੱਖਣਾ ਰੁਖਣਾ ਕੁਛ ਨੀ ਉਹ ਪਿੱਛੇ ਢੋਲਕੀ ਵਾਲੇ ਨੇ ਰਿਧਮ ਵਾਲੇ ਨੇ ਆਪਣੇ ਢੋਲਕੀ ਵਜਾਉਣੀ ਤੇ ਸਾਰਿਆਂ ਨੇ ਵਿੱਚ ਬਹਿ ਕੇ ਕਰਨਾ ਉਹ ਬੜਾ ਹੀ ਮਜ਼ੇਦਾਰ ਕੰਮ ਹੈਗਾ ਸੀ ਉਹ ਤਾਂ ਉਹਨੂੰ ਸਾਰਾ ਮੁੱਕ ਹੀ ਗਿਆ ਤੇ ਉਹਨਾਂ ਨੇ ਇੱਕ ਨਾਥ ਸ਼੍ਰੀ ਪੜ੍ਹਦੇ ਹੁੰਦੇ ਸਾਡੇ ਸੋਹਣੇ ਪਾਕ ਮੁਹੰਮਦ ਨੂੰ ਉਹਦੇ ਕੋਲ ਕਮਲੀ ਸਜਦੀ ਏ ਜਾਂਦਾ ਸਦਕੇ ਮੈਂ
ਜਦ ਆਉਣੇ ਸੀ ਨਾ ਪੇੜੇ ਵਿੱਚ ਉਹ ਕਹਿੰਦੇ ਸੀ ਭਾਈ ਮੁਹੰਮਦ ਸਾਦਿਕ ਮੁਹੰਮਦ ਇਕਬਾਲ ਬੋਲੇ ਚੁੱਕੀ ਲਾਲਪੁਰ ਵਾਲੇ ਗੁੱਸੇ ਵਿੱਚ ਹਾਜ਼ਰ ਸਾਡੇ ਸੋਹਣੇ ਪਾਕ ਮੁਹੰਮਦ ਨੂੰ ਕਮਲੀ ਸਜਦੀ ਏ ਪਜਾਮਾ ਸਦਕੇ ਮੈਂ ਉਸ ਕਮਲੀ ਤੋਂ ਕਜਦੀ ਏ ਸਾਡੇ ਸੋਹਣੇ ਪਾਕ ਮੁਹੰਮਦ ਨੂੰ ਕਮਲੀ ਸਜਦੀ ਉਸ ਕਮਲੀ ਤੋਂ ਵਜਾਦੇ ਕਜਦੀ ਮੁੰਡੇ ਨੇ ਮਾਮੇ ਦੀ ਵੇ ਤੁਹਾਡੀ ਅੱਗੇ ਸਾਰ ਦੀ ਵੇ ਪਹਿਲਾਂ ਤੇ ਸਾਡੇ ਸੋਹਣੇ ਪਾ ਮਨੋਰੰਜਨ ਨਾ ਉਹ ਕਦੀ ਨਾ ਦੇਖਿਆ ਤੇ ਨਾ ਹੁਣ ਦੇਖਣਾ ਵਾ ਲੋਕ ਨਹੀਂ ਗਏ ਜਿਸ ਵੇਲੇ ਤੁਸੀਂ ਨਾਟਕ ਥੀਏਟਰ ਕਰਦੇ ਹੁੰਦੇ ਸੀਗੇ ਇੱਥੇ ਲਾਹੌਰ ਦੇ ਵਿੱਚ ਵੱਡੇ ਵੱਡੇ ਫਨਕਾਰਾਂ ਦੇ ਨਾਲ ਉਦੋਂ ਤੁਹਾਡਾ ਕੋਈ ਆਈਟਮ ਕੋਈ ਐਸਾ ਮਸ਼ਹੂਰ ਹੋਇਆ ਹੋਵੇ ਵੀ ਜਿਹੜਾ ਤੁਸੀਂ ਕਰੈਕਟਰ ਕੀਤਾ ਹੋਵੇ ਸੁਰੀਲਾ ਜਾਂ ਮਿਊਜ਼ੀਕਲ ਜਿਹਾ ਹੋਰ ਕੋਈ ਜਾਂ ਕਿਸੇ ਦਾ ਤੁਸੀਂ ਚੁੱਕਿਆ ਹੋਵੇ ਜਿਹੜਾ ਤੁਹਾਡਾ ਦੋਸਤਾਂ ਦੇ ਵਿੱਚ ਤੁਹਾਡੀ ਕੋਈ ਗੱਲ ਹਿੱਟ ਹੋਈ ਹੁੰਦੀ ਆ ਵੀ ਜਿੱਦਾਂ ਹੈ ਵੀ ਤੁਹਾਨੂੰ ਜਦੋਂ ਕੋਈ ਚਾਰ ਬੰਦੇ ਫੜ ਕੇ ਬਹਿ ਜਾਂਦੇ ਹੋਣ ਵੀ ਚੱਲ ਵੀ ਹੁਣ ਜ਼ਹਿਰ ਜਾਫਰੀ ਜਾਂ ਤੁਹਾਡਾ ਨਾਂ ਆਪਣਾ ਮਤਲਬ ਮੇਹਰ ਅਲੀ ਉਹ ਜਿੱਦਾਂ ਵੀ ਹੁਣ ਵੀ ਉਹ ਤੁਹਾਨੂੰ ਵੀ ਚੱਲ ਵੀ ਸੁਣਾ ਵੀ ਜਿਹੜਾ ਵੀ ਰੌਣਕ ਲਾ ਵੀ ਜਿੱਦਾਂ ਕੋਈ ਆਈਟਮ ਤੁਹਾਡੇ ਹੈਗੇ ਇਦਾਂ ਮਸ਼ਹੂਰ ਮਸ਼ਹੂਰ ਕੋਈ ਬੀਜੀ ਮੈਨੂੰ ਤਾਂ ਮਸ਼ਹੂਰ ਹੋਣ ਦੀ ਤਾਂ ਮੈਂ ਉੱਤੇ ਪੈਰ ਰੱਖਿਆ ਸੀ ਕਈਆਂ ਲੋਕਾਂ ਨੇ ਹੈ ਜੀ ਤਾਂ ਵੀ ਉਹ ਤਾਂ ਏਦਾਂ ਹੀ ਆ ਵੀ ਹਾਂਜੀ ਦਾਣਾ ਪੱਕਾ ਲੱਭ ਜਾਂਦਾ ਸੀ ਤਾਂ ਵੀ ਉਦੋਂ ਤਾਂ ਵੀ ਚੁੱਲਾ ਚਲਾਉਂਦਾ ਸੀ ਆਪਣੇ ਘਰ ਦਾ ਵੀ ਉਹ ਚਲਾਈ ਗਏ ਤਾਂ ਵੀ ਪਰਮਾਤਮਾ ਨੇ ਮਿਹਰ ਕੀਤੀ ਆ ਤਾਂ ਵੀ ਉਹ ਤਾਂ ਕੀ ਕਹਿੰਦੇ ਸਟਰਗਲ ਹਾਂਜੀ ਜਿਹੜਾ ਕਹਿੰਦੇ ਸਟਰਗਲ ਕੀਤੀ ਹੈ ਹਾਂਜੀ ਤਾਂ ਵੀ ਬਾਕੀ ਇਹ ਆ ਕਿ ਟੀਵੀ ਤੇ ਮੈਂ ਆਪਣਾ ਕੀਤਾ ਕੰਮ ਤਾਂ ਵੀ ਮੇਰੇ ਨਾਲ ਹੈਗਾ ਸੀ ਮੈਨੂੰ ਅੱਜ ਵੀ ਯਾਦ ਆ ਸ਼ੇਖ ਇਕਬਾਲ ਜਿਹੜੇ ਅੱਜ ਦੇ ਹੁਣ ਤੁਸੀਂ ਆਪਣਾ ਫਿਲਮ ਚ ਇੱਦਾਂ ਗਾਣਾ ਲਾਇਆ ਨੌਕਰ ਗੋਟੀ ਦਾ ਇਹ ਲਿਖੀ ਉਹਨਾਂ ਦੀ ਫਿਲਮ ਹੈ ਨਾ ਤੇ ਉਹ ਬੜੇ ਪਾਕਿਸਤਾਨ ਵਿੱਚ ਹਾਂਜੀ ਅਨੋਖਾ ਦਾਜ ਵੀ ਉਹਨਾਂ ਨੇ ਲਿਖੀ ਹਾਂਜੀ ਤੇ ਹੋਰ ਬਹੁਤ ਬੜੀ ਬਹੁਤ ਉਹਨਾਂ ਨੇ ਲਿਖੀਆਂ ਤੇ ਉਹਨਾਂ ਦੇ ਜਿਹੜੇ ਸੀ ਆਪਣਾ ਜਿਹੜੇ ਡਾਇਲੋਗ ਹੁੰਦੇ ਸੀ ਉਹ ਬੜੇ ਮਸ਼ਹੂਰ ਹੁੰਦੇ ਸੀ ਉਹ ਤੈਨੂੰ ਕੱਕੀਆਂ ਕੀੜੀਆਂ ਵੱਢਣ ਮੈਂ ਤੇ ਮਾਰਾਂਗਾ ਕਾਨੂੰਨ ਦੀ ਮਾਰ ਉਹ ਬੜੇ ਬੜੇ ਉਹਨਾਂ ਦੇ ਹਿੱਟ ਹੋਏ ਆ ਓਏ ਕੱਖ ਨੀ ਰਿਹਾ ਸਾਡਾ ਤੇ ਤੀਲਾ ਨੀ ਰਹਿਣ ਦੇਣਾ ਕਿਸੇ ਦਾ ਇਹ ਉਹਨਾਂ ਦੇ ਸਾਰੇ ਡਾਇਲੋਗ ਨੇ ਤੇ ਉਹਨਾਂ ਦੇ ਨਾਲ ਮੈਨੂੰ ਇੱਕ ਕੰਮ ਕਰਨ ਦਾ ਮੌਕਾ ਮਿਲਿਆ ਇੱਕ ਪੰਜਾਬੀ ਦਾ ਡਰਾਮਾ ਸੀ ਆਪਣਾ ਲਾਂਝਣ ਤਾਂ ਉਹਦੇ ਵਿੱਚ ਨਾ ਮੈਂ ਮਰਾਤੀ ਬਣਿਆ ਸੀ ਪਿੰਡ ਦਾ ਉਹ ਮੈਨੂੰ ਕਹਿੰਦੇ ਇਹ ਮੇਰੇ ਬਹੁਤੀ ਬੜੀ ਵੱਡੀ ਗੱਲ ਸੀ ਉਹਨਾਂ ਦੀ ਕਿ ਯਾਰ ਤੂੰ ਤਾਂ ਮੈਨੂੰ ਨਾ ਵੀ ਮਨਬਰ ਜੀਵ ਤੇ ਰੰਗੀਲਾ ਯਾਦ ਕਰਾਤਾ ਬਾਈ ਤੂੰ ਤੂੰ ਤਾਂ ਨੋਨ ਸਟਾਪ ਸ਼ੁਰੂ ਜੂਤਾ ਕਰਨ ਤਾਂ ਮੈਨੂੰ ਦੱਸ ਦੇ ਮੈਂ ਕਿੱਥੇ ਬੋਲਣਾ ਮੈਨੂੰ ਕਿਉਂ ਕਰ ਲਾ ਤੂੰ ਤਾਂ ਹੁੰਦਾ ਹੀ ਨੀ ਸ਼ੁਰੂ ਹੁੰਦਾ ਤੇ ਸਕ੍ਰਿਪਟ ਦੇ ਵਿੱਚ ਪੜ੍ਹਾਈ ਕੁਛ ਨੀ ਹੈ ਮੈਂ ਕਿਹਾ ਜੀ ਸਕ੍ਰਿਪਟ ਵਿੱਚ ਨਹੀਂ ਮੈਂ ਬਣਾਇਆ ਸਾਰਾ ਤਾਂ ਫਿਰ ਉਹਨਾਂ ਨੇ ਮੈਨੂੰ ਬੜਾ ਸ਼ਾਬਾਸ਼ ਦਿੱਤੀ ਕਿ ਬਹੁਤ ਵਧੀਆ ਤਾਂ ਵੀ ਜਦ ਵੀ ਮੇਰਾ ਇਹ ਨਾ ਕਿਉਂਕਿ ਖਾਨ ਸਾਹਿਬਾਂ ਦੇ ਵਿੱਚ ਮੈਂ ਬਹੁਤ ਬੈਠਾ ਵਿਚਰਿਆ ਤੁਹਾਡੇ ਵਰਗੇ ਲੋਕਾਂ ਦੇ ਵਿੱਚ ਤਾਂ ਵਿੱਚ ਜਗਤ ਥੋੜਾ ਜਿਹਾ ਸੌਖਾ ਸੀ ਮੈਂ ਇਸ ਕਰਕੇ ਮੈਂ ਕਰ ਕੁਰ ਲੈਂਦਾ ਸੀ ਤਾਂ ਵੀ ਏਦਾਂ ਹੀ ਆ ਵੀ ਜਿਉਂਦੇ ਰਹੋ ਤਾਂ ਵੀ ਮੈਂ ਤਾਂ ਫਾਇਦਾ ਖਾ ਲਿਆ ਤੇ ਜਿੱਦਾਂ ਤੁਸੀਂ ਬੋਲਦੇ ਹੋ ਜਾਂ ਜਿੱਦਾਂ ਤੁਸੀਂ ਆਪਣੇ ਪੰਜਾਬੀ ਨੂੰ ਆਪਣਾ ਪ੍ਰਫੁੱਲਤਾ ਦਿੱਤੀ ਹੈ ਇੱਥੇ ਪਾਕਿਸਤਾਨ ਵਿੱਚ ਜਦ ਕਿ ਇੱਥੇ ਤੱਕ ਪੰਜਾਬੀ ਬੋਲੇ ਤਾਂ ਕਹਿੰਦੇ ਬਦਤਮੀਜ਼ੀ ਨਾ ਕਰੋ ਤਾਂ ਇੱਥੇ ਤੁਸੀਂ ਵੱਜ ਵੱਜ ਕੇ ਮਾਣ ਨਾਲ ਪੰਜਾਬੀ ਬੋਲਦੇ ਹੋ ਤਾਂ ਮੈਨੂੰ ਤਾਂ ਬਹੁਤ ਹੀ ਚੰਗਾ ਲੱਗਦਾ ਮੈਂ ਤਾਂ ਕਹਿੰਦਾ ਵੀ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਿਆ ਹਮੇਸ਼ਾ ਹਾਂਜੀ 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 ਬਹੁਤ ਵਧੀਆ ਲੱਗਾ ਜੀ ਤੁਹਾਡੇ ਨਾਲ ਗੱਲ ਕਰਕੇ ਤੁਸੀਂ ਬੜੇ ਰੂਹਦਾਰ ਬੰਦੇ ਹੋ ਤੁਹਾਡੇ ਨਾਲ ਅਗਲੀ ਵਾਰੀ ਫਿਰ ਕਿਸੇ ਹੋਰ ਵਿਸ਼ੇ ਤੇ ਗੱਲ ਕਰਾਂਗੇ ਕੋਈ ਮਤਲਬ ਲੈ ਕੇ ਕੋਈ ਚੀਜ਼ਾਂ ਤੈਅ ਕਰ ਲਵਾਂਗੇ ਪਹਿਲੇ ਵੀ ਤੁਸੀਂ ਵੀ ਜਰਾ ਤੋਏ ਨਾਲ ਤਿਆਰੀ ਕਰ ਲੋ ਲੋਕੀ ਮਤਲਬ ਤੇ ਨਾਲ ਵੀ ਕਰ ਲੈਂਦੇ ਆ ਤੁਸੀਂ ਤੋਏ ਨਾਲ ਕਰਕੇ ਤਿਆਰੀ
ਜੇ ਮਤਲਬ ਨਾਲ ਹੀ ਵਿੱਚ ਉਡਾਰੀ ਵੀ ਮਾਰਨੀ ਆ ਤੇ ਵੀ ਗੱਲ ਹੋਰ ਰੂਹਦਾਰੀ ਵੀ ਕਰਨੀ ਆ ਤੇ ਫਨਕਾਰੀ ਵੀ ਕਰਨੀ ਆ ਤੇ ਤੁਸੀਂ ਉਦਾਂ ਦੀਆਂ ਕੁਝ ਐਟਮਾਂ ਜਿਹੜੀਆਂ ਪੁਰਾਣੀਆਂ ਯਾਦਾਂ ਜੁਦਾਂ ਦੇ ਵਿੱਚ ਹੈਗੀਆਂ ਜਿਵੇਂ ਤੁਸੀਂ ਅੱਜ ਉਹ ਸੁਣਾਈ ਹੈ ਜਿਹੜੀ ਆ ਮਤਲਬ ਜਿਹੜੀ ਰਾਜਧਾਰੀਆਂ ਵਾਲੀ ਜਿਹੜੀ ਨਾਤ ਸੁਣਾਈ ਹੈ ਇੱਦਾਂ ਦੇ ਹੋਰ ਆਪਣੇ ਜਿਹੜੇ ਐਟਮ ਜਿਹੜੇ ਹੈ ਜਿਹੜੇ ਫਟਣ ਇੱਥੇ ਸਾਡੇ ਰੇੜੂਏ ਤੇ ਉੱਤੇ ਆ ਕੇ ਉਹ ਤੁਸੀਂ ਤਿਆਰ ਕਰਨੇ ਤੇ ਅਗਲੀ ਵਾਰੀ ਤੁਹਾਡੇ ਨਾਲ ਫਿਰ ਗੱਲ ਕਰਾਂਗੇ ਅੱਜ ਗੱਲ ਕਰਕੇ ਬਹੁਤ ਦਿਲ ਦਗ ਦਗ ਹੋ ਗਿਆ ਬਹੁਤ ਖੁਸ਼ੀ ਹੋ ਗਈ ਹੈ ਤੁਹਾਡੇ ਨਾਲ ਤੇ ਤੁਸੀਂ ਜਿਉਂਦੇ ਰਹੋ ਅਗਲੀ ਵਾਰੀ ਜਾਫਰੀ ਸਾਹਿਬ ਨੂੰ ਵੀ ਹੁਣ ਨਾ ਮਿਲਾ ਦੇਣਾ ਸਾਨੂੰ ਹੈ ਉਹ ਵੀ ਬੜੇ ਸਿਆਣੇ ਬੰਦੇ ਆ ਤੇ ਲਓ ਜੀ ਹੁਣ ਤੁਹਾਨੂੰ ਇਹ ਗਾਣਾ ਸੁਣਾਉਣ ਲੱਗਿਆ ਨੂਰ ਜਹਾਂ ਤੇ ਮਹਿਦੀ ਹਸਨ ਦਾ ਮੁੱਖ ਤੇਰਾ ਚੰਨਾ ਕਿੱਡਾ ਸੋਹਣਾ ਲੱਗਦਾ ਪਿਆਰਾ ਲੱਗਦਾ ਹਾਂਜੀ इजाजत देवा मेनू देनी हूं कि जेदे को बहुत ही मैं थोनू आग्या दे देना मेनू इजाजत दे दो फिर हूं ही दे दो फिर चंगा भी बहुत खुशी हुई है जी अल्लाह बेली अल्लाह बेली लो जी ए सन जवेर जाफरी साहब जिन्हां दे नाल एक करैक्टर ਕਰੈਕਟਰਿਸਟਿਕ ਗੁਫ਼ਤਗੂ ਹੋਈ ਹੈ ਤੇ ਇਹ ਤੁਸੀਂ ਸੁਣੀ ਬੜਾ ਵਧੀਆ ਲੱਗਾ ਬੰਦੇ ਐਸੇ ਐਸੇ ਰੂਹਦਾਰ ਹੈ ਨੇ ਜਿਹਨਾਂ ਦੇ ਨਾਲ ਗੱਲ ਕਰਕੇ ਤੇ ਵੀ ਸਾਡੇ ਅੰਦਰ ਦਾ ਵੀ ਜਿਹੜਾ ਫਨਕਾਰ ਥੋੜਾ ਜਿਹਾ ਵੀ ਜਾਗ ਜਾਂਦਾ ਵੀ ਜਿੱਦਾਂ ਤੇ ਹੁਣ ਮੈਂ ਹਾਂ ਜਿੱਦਾਂ ਦੇ ਨਾਲ ਹੀ ਕਿੱਦਾਂ ਮੈਂ ਹੁਣ ਤੁਹਾਨੂੰ ਗਾਣਾ ਸੁਣਾਉਣ ਤੇ ਸਿੱਧਾ ਵੀ ਸਿੱਧਾ ਹੁਣ ਸੁਣੋ ਮੁੱਖ ਤੇਰਾ ਚੰਨਾ ਕਿੰਨਾ ਪਿਆਰਾ ਲੱਗਦਾ ਹੈ ਚੰਨ ਤੇਰੇ ਅੱਗੇ ਸਾਨੂੰ ਤਾਰਾ ਲੱਗਦਾ ਮਹਿਦੀ ਹਸਨ ਔਰ ਮੈਡਮ ਨੂਰ ਜਹਾਂ ਦੀ ਆਵਾਜ਼ ਫਿਲਮ ਸਿੱਧਾ ਰਸਤਾ ਪਿਆਰਾ ਲੱਗਦਾ ਹੋ ਚੰਨ ਤੇਰੇ ਅੱਗੇ ਸਾਨੂੰ ਤਾਰਾ ਲੱਗਦਾ ਹੋ ਮੁੱਖ ਤੇਰਾ ਚੰਨਾ ਇਸ਼ਾਰਾ ਲੱਗਦਾ ਹੋ ਚੰਨ ਤੇਰੇ ਅੱਗੇ ਸਾਨੂੰ ਤਾਰਾ ਲੱਗਦਾ ਹੋ ਮੁੱਖ ਤੇਰਾ ਚੰਨਾ ਵਾਰੀ ਤੂੰ ਨਹੀਂ
ਤੇ ਫੁੱਲਾ ਜਿਹਾ ਰੰਗ ਆਇਆ ਹੋਇਆ ਏ ਕਜਲ ਨੇ ਵੇਖ ਕੇ ਹਨੇਰ ਪਾਇਆ ਹੋਇਆ ਏ ਮੁਖੜੇ ਤੇ ਫੁੱਲਾ ਜਿਹਾ ਰੰਗ ਆਇਆ ਹੋਇਆ ਏ ਕਜਲ ਨੇ ਵੇਖ ਕੇ ਹਨੇਰ ਪਾਇਆ ਹੋਇਆ ਏ आना जावे जो नजारा लग गए हो चल तेरे अगे सानू तारा लग गए हो मुख तेरा चन्ना कितना प्यारा लग गए हो चल तेरे अगे सानू तारा लग गए हो मुख तेरा चन्ना मुख तेरा चन्ना किन्ना प्यारा लगता है चन्न तेरे अगे सानू तारा लगता है मुख तेरा चन्ना ते मेरे बहुत सारे चन्न मेरे बहुत प्यारे सानू सुनते पे ने शगुफ्ता जी और किन्ने सारे मैसेजेस ने जेडे हुण हो रही है बैकिंग अप मैसेजेस जेडे ने शिजा होरा ने याद किया वह मैं दूसरे मैसेज बाद च पढ़ना है उन्होंने कहा कि कमाल हो गई है बड़े चिर बाद अज तुहाडा प्रोग्राम सुन रही हां ते बहुत ज्यादा तुहानूं तंग करन नूं दिल करदा है छेड़खानियां साडे नाल हो रही ने उन्हां दी मुहब्बत और शुकराना और दे नाल नाल उन्होंने कहा कि शक्कर वंडा गाना जिहड़ा वह जरूर सुनाना जे जिहड़ा मतलब मेरा लिखा होया पर मैं कोशिश करदा शब्बो ने याद किया उन्हों का मुहब्बत भरिया एहसास और मैरी क्रिसमस का रिलेटिड विशेज जड़िया ने पहुंचिया ने बड़ी गल है इन्ने चिर बाद लेकिन बड़ी मुहब्बत सलीम दुरानी साहब ने याद किया और उन्होंने कुछ कल्या कि रात में जड़े ऑक्सीजन देने वाले इनडोर जड़े फ्लावरस ने उन्होंने बारे उन्होंने कोई इनफॉरमेशन दी है ਉਹਨਾਂ ਦੀ ਬੜੀ ਬੜੀ ਮੁਹੱਬਤ ਨਈਮਾ ਜ਼ੁਲਕਰਨੈਨ ਜੀ ਔਰ ਜ਼ੁਲਕਰਨੈਨ ਸ਼ਾਹ ਜੀ ਉਹਨਾਂ ਦੀਆਂ ਮੁਹੱਬਤਾਂ ਵੀ ਸਾਡੇ ਤੱਕ ਪਹੁੰਚ ਗਈਆਂ ਨੇ ਉਹਨਾਂ ਦਾ ਵੀ ਰੱਬ ਭਲਾ ਕਰੇ ਉਹਨਾਂ ਦੀ ਬੜੀ ਮੁਹੱਬਤ ਜੋ ਉਹਨਾਂ ਨੇ ਸਾਨੂੰ ਇੰਨਾ ਨਿੱਘ ਖਲੂਸ ਦੇ ਨਾਲ ਯਾਦ ਕੀਤਾ ਹੈ ਅਤੇ ਇਹ ਕਾਹਦੀਆਂ ਮੁਬਾਰਕਾਂ ਮੈਨੂੰ ਦੇ ਰਹੇ ਨੇ ਮੈਨੂੰ ਇਹ ਨਹੀਂ ਸਮਝ ਆਉਂਦੀ ਲੇਕਿਨ ਬਹਰਹਾਲ ਫਿਰ ਵੀ ਜਿਹੜਾ ਨਾ ਸਾਨੂੰ ਅਮੀਨਾ ਜਿਹੜਾ ਆਮਨਾ ਜਿਹੜੀ ਹੈ ਉਹਨੇ ਜਿਹੜੀ ਕਮਲੀ ਹੈ ਰਮਲੀ ਉਹਨੇ ਆਪਣੇ ਮੁਹੱਬਤ ਭਰੇ ਅਹਿਸਾਸ ਸਾਡੇ ਤੱਕ ਭੇਜੇ ਨੇ ਉਹ ਵੀ ਜਿਉਂਦੀ ਰਹੇ ਉਹਨਾਂ ਨੇ ਗਾਣੇ ਉਹਨਾਂ ਦੀ ਬੜੀ ਤਾਰੀਫ ਕੀਤੀ ਹੈ ਜੈਫ ਸ਼ਾਹ ਨੂੰ ਸੁਣ ਕੇ ਉਹਨਾਂ ਨੇ ਕਿਹਾ ਬੜਾ ਵਧੀਆ ਲੱਗਾ ਅਤੇ ਜਿਉਂਦੇ ਰਹੋ ਵੱਸਦੇ ਰਹੋ ਇੱਕ ਸਾਡੇ ਦੋਸਤ ਨੇ ਸਾਧ ਜੀ ਉਹਨਾਂ ਨੇ ਕਿਹਾ ਕਿ ਸ਼ੱਕਰ ਵੰਡਾਂ ਦੇ ਨਹੀਂ ਸੋਰੀ ਜਿੰਦ ਮੇਰੀ ਹੈ ਉਹ ਸੁਣਾਓ ਅਤੇ ਉਹਨਾਂ ਨੇ ਮੈਨੂੰ ਸੋਹਣਾ ਪਿਆਰਾ ਗੁੱਡਾ ਅਤੇ ਬੁੱਢਾ ਅਤੇ ਮੁੰਡਾ ਅਤੇ ਗੁੰਡਾ ਸਾਰਾ ਕੁਝ ਹੀ ਲਿਖ ਛੱਡਿਆ ਲੇਕਿਨ ਇਹ ਸਾਰੇ ਦੇ ਵਿੱਚ ਉਹਨਾਂ ਦੀ ਬੜੀ ਬੇਪਨਾਹ ਜਿਹੜੀ ਮੁਹੱਬਤ ਹੈ ਉਹ ਸ਼ਾਮਿਲ ਰਹੀ ਹੈ ਇਹ ਗੀਤ ਦੇ ਉੱਤੇ ਸ਼ਗੁਫਤਾ ਹੋਰਾਂ ਨੇ ਯੂਕੇ ਤੋਂ ਸਾਨੂੰ ਯਾਦ ਕੀਤਾ ਨੇ ਕਿਹਾ ਜੀ ਇਹ ਬਹੁਤ ਹੀ ਵਧੀਆ ਗੀਤ ਹੈ ਮੁੱਖ ਤੇਰਾ ਚੰਨਾ ਕਿੰਨਾ ਪਿਆਰਾ ਲੱਗਦਾ ਹੈ ਚੰਨ ਤੇਰੇ ਅੱਗੇ ਸਾਨੂੰ ਤਾਰਾ ਲੱਗਦਾ ਅਤੇ ਉਹਨਾਂ ਨੇ ਜਿਹੜੇ ਜਿਹੜੇ ਜਿਉਂ ਜਿਉਂ ਸੁਣਦੇ ਰਹੇ ਨਾਲ ਨਾਲ ਉਹਨਾਂ ਨੇ ਆਪਣੇ ਨਾਲ ਨਾਲ ਆਪਣੇ ਕਮੈਂਟਸ ਵੀ ਦਿੱਤੇ ਖਾਸ ਤੌਰ ਦੇ ਉੱਤੇ ਉਹਨਾਂ ਨੇ ਬੋਲੀਆਂ ਦਾ ਬਹੁਤ ਜ਼ਿਕਰ ਕੀਤਾ ਹੈ ਔਰ ਉਹਨਾਂ ਦੇ ਵਿੱਚ ਵਾਹ ਤੇਰਾ ਲਾਹੌਰ ਪਿਆ ਲਿਸ਼ਕਾ ਮਾਰੇ ਪਿੰਡਾਂ ਵਿੱਚ ਭੁੱਖ ਨੱਚਦੀ ਔਰ ਉਹਨਾਂ ਨੇ ਇਹਦੇ ਵਿੱਚ ਜੇ ਤੂੰ ਸਾਂਭ ਸਾਂਭ ਰੱਖਣੀ ਹੈ ਚਿੱਠੀਆਂ ਜੇ ਕਿਸੇ ਤੇਰੀ ਅੱਖ ਪੜ੍ਹ ਲਈ ਅਤੇ ਜੇ ਲੋਕਾਂ ਤੇਰੀ ਅੱਖ ਪੜ੍ਹ ਲਈ ਬੜੀ ਮੁਹੱਬਤ ਉਹਨਾਂ ਨੇ ਯਾਦ ਰੱਖ ਰੋਟੀ ਲੱਭ ਕੇ ਕੂੜੇ 'ਚੋਂ ਖਾਧੀ ਤੇਰੇ ਉੱਤੇ ਥੂਹ ਹਾਕਮਾ ਇਹਦੇ ਉੱਤੇ ਉਹਨਾਂ ਨੇ ਬਹੁਤ ਜ਼ਿਆਦਾ ਕਹਿੰਦੇ ਨੇ ਕਿ ਜਾਨ ਕੱਢ ਲਈ ਇਸ ਬੋਲੀ ਦੇ ਨੇ ਔਰ ਇਸ ਬੋਲੀ ਦੇ ਅੰਦਰ ਜਿਹੜੀ ਗਹਿਰਾਈ ਹੈ
अच्छा पिछे कोई हुक्म आ गया या गल उंजी आया? अच्छा ठहर लगा ते ओ ए उन्हां दी बड़ी मुहब्बत है ते उतों उन्होंने एक गान जान कड ली है गाना जेड़ा अफशां दा उसकी बड़ी उन्होंने तारीफ की है और कहंदे ने कि जालमो एक किस हालत दा गाना ला छड़िया जे ते बहरहाल ਉਹ ਤੁਹਾਡੇ ਪ੍ਰੋਗਰਾਮ ਦਾ ਕਹਿੰਦੇ ਨੇ ਕਿ ਇੱਕ ਇੱਕ ਅੱਖਰ ਸੱਚਾ ਤੇ ਸੁੱਚਾ ਤੇ ਐ ਲਵ ਬਟ ਦੋ ਸਿੰਮਾਂ ਮੈਨੂੰ ਤੇਰੀਆਂ ਸਹੇਲੀਆਂ ਨੇ ਦੱਸਿਆ ਵੀ ਤੇਰੇ ਕੋਲ ਦੋ ਸਿੰਮਾਂ ਨੇ ਤੇ ਮਾੜੇ ਘਰ ਵਿੱਚ ਮੌਤ ਜ਼ਿਆਦਾ ਵੇ ਬਾਲਾਂ ਨੂੰ ਫਰੂਟ ਲੱਭਦਾ ਅਸਾਂ ਕਬਰਾਂ ਨੂੰ ਦਿੱਤੀਆਂ ਸਲਾਮੀਆਂ ਜਿਉਂਦਿਆਂ ਦੇ ਗਲ ਘੁੱਟ ਕੇ ਤੇ ਇਹ ਗੱਲਾਂ ਇਹ ਬੋਲੀਆਂ ਉਹਨਾਂ ਨੇ ਐਜ਼ ਇਟ ਇਜ਼ ਸਗਮੀਆਂ ਸਾਡੇ ਨੂੰ ਲਿਖ ਕੇ ਕੱਲੀਆਂ ਨੇ ਅਤੇ ਉਹਦਾ ਮੈਨੂੰ ਬੜਾ ਹੀ ਚਾਅ ਹੈ ਖੁਸ਼ੀ ਹੈ ਕਿ ਬਈ ਉਹ ਦਿਲ ਦੇ ਨਾਲ ਰੂਹ ਨਾਲ ਸੁਣਦੇ ਨੇ ਅਤੇ ਸਾਬਰ ਫਰੀਦੀ ਨੇ ਮਾਧੋ ਲਾਲ ਕੇ ਮਲੰਗ ਆਪਣੇ ਹੁੰਦੇ ਨੇ ਕਦੀ ਕਦੀ ਆਪਣੇ ਸੰਗ ਅਤੇ ਉਹਨਾਂ ਦੇ ਕੋਲ ਵੀ ਬੜੇ ਬੜੇ ਸੋਹਣੇ ਰੰਗ ਉਹਨਾਂ ਨੇ ਵੀ ਜਨਾਬ ਸਾਨੂੰ ਮੈਸੇਜ ਕੱਲਿਆ ਅਤੇ ਬੜੀ ਮੁਹੱਬਤ ਮਕਸੂਦ ਸਾਹਿਬ ਨੇ ਸਾਨੂੰ ਯਾਦ ਕੀਤਾ ਉਹਨਾਂ ਦੀ ਵੀ ਬੜੀ ਮੁਹੱਬਤ ਉਹਨਾਂ ਦਾ ਸੋਹਣਾ ਅਹਿਸਾਸ ਜ਼ੁਬੈਰ ਦਾ ਸੋਹਣਾ ਜਿਹਾ ਅਹਿਸਾਸ ਸਾਡੇ ਤੱਕ ਪਹੁੰਚਿਆ ਉਹ ਵੀ ਬੜਾ ਕੀਮਤੀ ਹੈ ਜੀ ਹਰ ਪੱਖੋਂ ਹੀ ਕੀਮਤੀ ਹੈ ਅਤੇ ਜਿਉਂਦੇ ਰਹਿਣ ਵਸਦੇ ਰਹਿਣ ਸਾਰੇ ਮਿੱਤਰ ਪਿਆਰੇ ਕਿਉਂਕਿ ਹੁਣ ਆ ਗਏ ਨੇ ਸਾਡੇ ਮਨੀਰ ਹੁਸ਼ਿਆਰਪੁਰੀ ਹੈ ਅਤੇ ਸਾਨੂੰ ਯਾਦ ਕੀਤਾ ਔਰ ਉਹਨਾਂ ਨੇ ਆਪਣਾ ਨਿੱਘਾ ਮਿੱਠਾ ਪਿਆਰਾ ਅਹਿਸਾਸ ਵੀ ਸਾਡੇ ਲਈ ਘੱਲਿਆ ਹੈ ਨਾਲ ਹੋਰ ਰੰਗ ਵੀ ਜਿਹੜੇ ਮਤਲਬ ਬੜੇ ਨਿੱਜੀ ਨੇ ਉਹਨਾਂ ਦੇ ਨਾਲ ਮੁਮਕਿਨ ਤੌਰ 'ਤੇ ਕੱਲ੍ਹ ਤੁਹਾਡੀ ਗੱਲ ਕਰਾਵਾਂਗੇ ਕੱਲ੍ਹ ਬੜਾ ਖਾਸ ਪ੍ਰੋਗਰਾਮ ਹੋਣ ਜਾ ਰਿਹਾ ਉਹ ਤੁਸੀਂ ਜ਼ਰੂਰ ਸੁਣਨਾ ਅਤੇ ਬਹਰਹਾਲ ਜਿਉਂਦੇ ਰਹੋ ਵਸਦੇ ਰਹੋ ਸਾਰੇ ਦੇ ਸਾਰੇ ਖਿੜੇ ਰਹੋ ਇੰਝ ਹੀ ਹੱਸਦੇ ਰਹੋ ਅਤੇ ਮੇਰਾ ਮਨ ਹੈ ਕਿ ਚਲੋ ਦੋ ਚਾਰ ਸ਼ੇਰ ਸੁਣਾ ਕੇ ਅਤੇ ਗੱਲ ਨੂੰ ਮੁਕਾ ਦੇਈਏ ਉਹ ਇਹ ਕਿ ਅਫਜ਼ਲ ਸਾਹਿਰ ਦੇ ਸ਼ੇਰ ਸੁਣਾ ਦਿੰਦੇ ਹਨ ਜਿੰਦੇ ਨੀ ਦਾ ਕਿਹਾ ਜਿੰਦੇ ਨੀ ਤੂੰ ਕੀਕਣ ਜੰਮੀ ਪੈਰ ਪੈਰ ਤੇ ਨਿੱਤ ਬਖੇੜੇ ਤੇ ਜੀਵਨ ਦੀ ਰਾਹ ਲੰਮੀ ਜਿੰਦੇ ਨੀ ਤੂੰ ਕੀਕਣ ਜੰਮੀ ਜਿੰਦੇ ਨੀ ਕੀ ਲੱਛਣ ਤੇਰੇ ਤੇ ਫਨੀਅਰ ਨਾਲ ਜਰਾਨੇ ਵੀ ਨੇ ਤੇ ਜੋਗੀ ਵੱਲ ਵੀ ਫੇਰੇ ਜਿੰਦੇ ਨੀ ਕੀ ਸਾਖ ਸਹੇੜੇ ਇੱਕ ਬੁੱਕਲ ਵਿੱਚ ਰਾਂਝਣ ਮਾਹੀ ਤੇ ਦੂਜੀ ਦੇ ਵਿੱਚ ਖੇੜੇ ਜਿੰਦੇ ਨੀ ਕੀ ਸਾਖ ਸਹੇੜੇ ਇੱਕ ਬੁੱਕਲ ਵਿੱਚ ਰਾਂਝਣ ਮਾਹੀ ਦੂਜੀ ਦੇ ਵਿੱਚ ਖੇੜੇ ਜਿੰਦੇ ਨੀ ਕੀ ਕਾਜ ਕਮਾਏ ਤੇ ਜਿੰਨੇ ਵੀ ਤੂੰ ਸੰਗ ਸਹੇੜੇ ਰੂਹ ਦੇ ਮੇਚ ਨਾ ਆਏ ਜਿੰਦੇ ਨੀ ਕੀ ਕਾਜ ਕਮਾਏ ਤੇ ਜਿੰਦੇ ਨੀ ਤੇਰੇ ਜੀਵਨ ਮਾਪੇ ਤੇ ਆਪੇ ਹੱਥੀਂ ਡੋਲੀ ਚਾੜਨ ਆਪੇ ਕਰਨ ਸਿਆਪੇ ਜਿੰਦੇ ਨੀ ਤੇਰੇ ਜੀਵਨ ਮਾਪੇ ਤੇ ਜਿੰਦੇ ਨੀ ਤੇਰੇ ਸਾਖ ਕਚਾਵੇ ਤੇ ਰੋਜ਼ ਦਿਹਾੜੇ ਮਰਨਾ ਪੈਂਦਾ ਫਿਰ ਵੀ ਮੌਤ ਡਰਾਵੇ ਜਿੰਦੇ ਨੀ ਤੇਰੇ ਸਾਖ ਕਚਾਵੇ ਤੇ ਜਿੰਦੇ ਨੀ ਤੱਕ ਚੇਤ ਵਸਾਖਾਂ ਤੇ ਤੂੰ ਫਿਰਦੀ ਹੈ ਮੈਲ ਕੁਚਾਲੀ ਦੱਸ ਤੈਨੂੰ ਕੀ ਆਖਾਂ ਜਿੰਦੇ ਨੀ ਤੱਕ ਚੇਤ ਵਸਾਖਾਂ ਤੇ ਜਿੰਦੇ ਨੀ ਤੇਰਾ ਕਾਰਜ ਕੂੜਾ ਤੇ ਸਿਰ ਤੇ ਸ਼ਗਨਾਂ ਵਾਲੀਆਂ ਘੜੀਆਂ ਕੱਢ ਵਿਛਾਏ ਫੂੜਾ ਜਿੰਦੇ ਨੀ ਤੇਰਾ ਕਾਰਜ ਕੂੜਾ ਤੇ ਜਿੰਦੇ ਨੀ ਕੀ ਵੇਲੇ ਆਏ ਇੱਕ ਦੂਜੇ ਦੀ ਜਾਨ ਦੇ ਵੈਰੀ ਇੱਕੋ ਮਾਂ ਦੇ ਜਾਏ ਜਿੰਦੇ ਨੀ ਕੀ ਵੇਲੇ ਆਏ ਤੇ ਜਿੰਦੇ ਨੀ ਛੱਡ ਰੋਣਾ ਧੋਣਾ ਤੇ ਕਰਨੀ ਭਰਨੀ ਇਸ ਜਹਾਨੇ ਅੱਗੇ ਕੁਝ ਨਹੀਂ ਹੋਣਾ ਜਿੰਦੇ ਨੀ ਛੱਡ ਰੋਣਾ ਧੋਣਾ ਜਿੰਦੇ ਨੀ ਤੂੰ ਕੀਕਣ ਜੰਮੀ ਪੈਰ ਪੈਰ ਤੇ ਨਿੱਤ ਬਖੇੜੇ ਤੇ ਜੀਵਨ ਦੀ ਰਾਹ ਲੰਮੀ ਜਿੰਦੇ ਨੀ ਤੂੰ ਕੀਕਣ ਜੰਮੀ
ਤੇ ਆਖਰੀ ਸ਼ੇਰ ਜਿਹੜਾ ਸੁਣਾਉਂਦੇ ਹਾਂ ਤੇ ਫਿਰ ਜਾਂਦੇ ਹਾਂ, ਨਾਲੇ ਇੱਕ ਗੀਤ ਚਲਾ ਦਿਆਂਗੇ ਕਿ ਅੰਗ ਦਾ ਸੇਕ ਸਿਆਪਾ ਨਹੀਂ, ਅੰਗ ਨਾਲ ਅੰਗ ਮਿਲਾਓ, ਅੱਖ ਵਿੱਚ ਰੜਕ ਪਏ ਤਾਂ ਨਿਤਰੇ ਯਾਰ ਦੀ ਜਿਭ ਛੁਆਓ, ਤੇ ਕੋਰ ਸਮੁੰਦਰੀ ਰਾਤਾਂ ਦੇ ਸਿਰ ਚੰਨ ਖਿੜਾਵਣ ਜਾਓ, ਤੇ ਜੀਵਨ ਰੇਖ ਮੁਰਾਦਾਂ ਵਾਲੀ ਹੱਥੀਂ ਆਪ ਬਣਾਓ, ਜਿਉਂਦੇ ਰਹੋ, ਵਸਦੇ ਰਹੋ, ਖਿੜਦੇ ਰਹੋ, ਹੱਸਦੇ ਰਹੋ। ਤੇ ਮੀਆਂ ਸਾਹਿਬ ਦੇ ਬੋਲਾਂ ਦੇ ਨਾਲ ਇਜਾਜ਼ਤ ਕਿ ਲੈ ਓ ਯਾਰ ਹਵਾਲੇ ਰੱਬ ਦੇ ਮੇਲੇ ਚਾਰ ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋ ਸੀ ਜਿਸ ਦਿਨ ਫੇਰ ਮਿਲਾਂ। ਯਾਰ ਆਮਦਾ ਏ ਅਸੀਂ ਤੱਕਦੇ ਰਹੇ ਹਜ਼ਾਰ ਵੱਲੇ, ਕੋਈ ਆਇਆ ਨਾ ਬਿਨਾਂ ਗੁਲਾਮੀਆਂ ਦੇ, ਕੋਈ ਪੁੱਜਾ ਨਾ ਸਿਵਾ ਉਲਾਮਿਆਂ ਦੇ, ਅੱਜ ਲਾ ਉਲਾਮੇ ਮਿੱਠੜੇ ਯਾਰ ਮੇਰੇ, ਅੱਜ ਆ ਵਿਹੜੇ ਵਿਛੜੇ ਯਾਰ ਮੇਰੇ, ਫਜਰ ਹੋਵੇ ਤੇ ਆਖੀਏ ਬਿਸਮਿਲਾ, ਅੱਜ ਦੌਲਤਾਂ ਸਾਡੇ ਘਰ ਆਈਆਂ ਨੇ, ਜਿਹਦੇ ਕੌਲ ਤੇ ਅਸਾਂ ਵਸਾ ਕੀਤਾ।